ਲੈਟਸ ਸੇ 6,40,000 ਦੀ ਮੌਰਗੇਜ ਲੈਣੇ ਤੇ ਅੱਜ ਦੇ ਰੇਟ ਦੇ ਹਿਸਾਬ ਨਾਲ ਜੋ ਆਪਾਂ ਦੇਖੀਏ ਚਲੋ ਫਿਕਸਡ ਰੇਟ ਲੈਂਦੇ ਅਪਰੋਕਸੀਮੇਟਲੀ 5% ਤੇ ਉਹਨਾਂ ਦੀ ਮੰਥਲੀ ਪੇਮੈਂਟ ਵਿਲ ਬੀ ਅਪਰੋਕਸੀਮੇਟਲੀ 3,400 ਓਕੇ। ਤੁਸੀਂ ਪ੍ਰੋਪਰਟੀ ਟੈਕਸ ਲਾ ਲਓ $500 ਮਹੀਨੇ ਦਾ, ਤੁਸੀਂ ਬਿਲਸ ਲੈ ਲਓ, ਯੂਟਿਲਿਟੀਜ਼ ਲੈ ਲਓ, ਸਾਰਾ ਕੁਝ 500 ਹੋਰ ਲੈ ਲਓ, $4,400 ਮਹੀਨੇ ਦਾ ਖਰਚਾ ਹੈਗਾ ਹੀ ਹੈਗਾ ਆ ਇਕੱਲੇ ਘਰ ਦਾ ਖਰਚਾ। 12 ਆਫਰਸ ਆਈਆਂ, ਹਾਂਜੀ 20 ਆਫਰਸ ਆਈਆਂ। ਅਬ ਸੈਲਫ ਨੂੰ ਆਪ ਪੁੱਛੋ ਕਿ ਵਾਜ਼ ਇਟ ਪ੍ਰਾਈਸਡ ਕਰੈਕਟਲੀ, ਕਿ ਉਹ ਏਰੀਆ 'ਚ ਜੋ ਆਪਾਂ ਦੇਖਿਆ ਅਦਨ ਦੇ ਘਰ ਅੱਜ ਦੇ ਕਿੰਨੇ ਕੁ ਦੇ ਵਿਕ ਰਹੇ। ਮੇਰੇ ਕੋਲ ਕਲਾਇੰਟਸ ਆ ਕਿੰਨਾ ਦੇ ਕਰਜ਼ੇ 90-100,000 ਤੇ ਉੱਤੇ ਆ, ਲਾਈਨ ਆਫ ਕ੍ਰੈਡਿਟ ਕਾਰਡਸ। ਉਹਨਾਂ ਵਾਸਤੇ ਤਾਂ ਹਜੇ ਵੀ ਇਟ ਮੇਕਸ ਸੈਂਸ ਟੂ ਰਿਮੂਵ ਐਕੁਇਟੀ ਐਂਡ ਪੇ ਇਟ ਆਫ। ਚਲੋ ਅੱਜ ਰੇਟ 6% ਵੀ ਆ, ਇਟਸ ਸਟਿਲ ਲੋਅਰ ਦੈਨ ਪੇਇੰਗ 12-13%। ਉਹਨਾਂ ਵਾਸਤੇ ਹਜੇ ਵੀ ਇਟ ਮੇਕਸ ਸੈਂਸ। ਲੈਟਸ ਸੇ ਆਪਾਂ 8 ਲੱਖ ਦਾ ਘਰ ਲੈ ਰਹੇ ਹਾਂ, ਪਹਿਲੇ 5 ਲੱਖ ਤੇ ਤੁਸੀਂ 25,000 ਦੋਗੇ ਤੇ ਨੈਕਸਟ 3 ਲੱਖ ਤੇ ਤੁਸੀਂ 10% ਦੋਗੇ ਵਿਚ ਇਜ਼ 30,000। ਸੋ 8 ਲੱਖ ਦੇ ਘਰ ਤੇ ਤੁਹਾਨੂੰ ਮਿਨੀਮਮ $55,000 ਡਾਊਨ ਚਾਹੀਦੀ। ਜਿਹੜਾ ਇਹ ਕਰਕੇ ਵੀ ਜਿਹੜੇ ਰੀਅਲਟਰ ਕਹਿੰਦੇ ਨੇ ਜੀ ਕੋਈ ਨਹੀਂ ਅਸੀਂ ਕਰਾ ਦਾਂਗੇ ਤੁਹਾਡੀ ਮੌਰਗੇਜ, ਇਹ ਮੌਰਗੇਜ ਕਰਵਾਉਣ ਦਾ ਇਸ਼ੂ ਨਹੀਂ ਹੈ, ਤੁਹਾਡੀ ਜਿਹੜੀ ਅਫੋਰਡੇਬਿਲਿਟੀ ਸਭ ਤੋਂ ਇੰਪੋਰਟੈਂਟ ਹੋਏ। ਅਜੇ ਵੀ ਵੈਸੇ ਕੋਈ ਬਹੁਤੀ ਕਲੈਰਿਟੀ ਨਹੀਂ ਹੈ ਕਿ ਮਾਰਕੀਟ ਹੋਰ ਅੱਗੇ ਕਿਸ ਪਾਸੇ ਜਾ ਸਕਦੀ ਹੈ। ਡਿਫਰੈਂਟ ਤਰ੍ਹਾਂ ਦੇ ਓਪੀਨੀਅਨਸ ਨੇ। ਕੁਛ ਲੋਕ ਇਹ ਮੰਨ ਰਹੇ ਨੇ ਕਿ ਅਜੇ ਹੋਰ ਮਾਰਕੀਟ ਸਲੋ ਹੋਏਗੀ ਜਾਂ ਪ੍ਰਾਈਸ ਕਰੈਕਸ਼ਨ ਹੋਰ ਹੋਏਗੀ, ਅਜੇ ਕ੍ਰਾਈਸਿਸ ਹੋਰ ਗਹਿਰਾ ਹੋਏਗਾ। ਕਈ ਕਹਿੰਦੇ ਨੇ ਕਿ ਜਿਹੜਾ ਬੁਰਾ ਟਾਈਮ ਹੈ ਉਹਦੇ 'ਚੋਂ ਅਸੀਂ ਲੰਘ ਗਏ ਹਾਂ ਅਤੇ ਮਾਰਕੀਟ ਦੁਬਾਰਾ ਉੱਠਣੀ ਸ਼ੁਰੂ ਹੋ ਗਈ ਹੈ। ਅਤੇ ਇਹ ਜਿਹੜੀਆਂ ਇਹ ਡਿਫਰੈਂਟ ਓਪੀਨੀਅਨਸ ਨੇ, ਇਹਨਾਂ ਦੇ ਵਿੱਚ ਕਿਹੜਾ ਸਹੀ ਹੈ ਕਿਹੜਾ ਗਲਤ ਹੈ ਇਹਦੇ ਬਾਰੇ ਕੁਛ ਵੀ ਕਹਿਣਾ ਮੁਸ਼ਕਿਲ ਹੈ। ਪਰ ਇੱਕ ਚੀਜ਼ ਜ਼ਰੂਰ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕੁਝ ਟਾਈਮ ਤੋਂ ਥੋੜ੍ਹੀ ਬਹੁਤ ਹਰਕਤ ਮਾਰਕੀਟ 'ਚ ਦੁਬਾਰਾ ਸ਼ੁਰੂ ਹੋਈ ਹੈ। ਜਿਹੜਾ ਇੱਕ ਵਾਰ ਬਿਲਕੁਲ ਹੀ ਠੱਪ ਹੋ ਗਈ ਸੀ, ਬੰਦ ਹੋ ਗਈ ਸੀ, ਮਾਰਕੀਟ 'ਚ ਦੁਬਾਰਾ ਕੁਛ ਜਿਹੜੀਆਂ ਕਲੋਜ਼ਿੰਗ ਹੋਣੀਆਂ ਸ਼ੁਰੂ ਹੋਈਆਂ ਨੇ। ਲੋਕਾਂ ਨੇ ਖਾਸ ਕਰਕੇ ਜਿਨ੍ਹਾਂ ਨੂੰ ਰਹਿਣ ਵਾਸਤੇ ਘਰ ਚਾਹੀਦਾ ਉਹਨਾਂ ਨੇ ਘਰ ਖਰੀਦਣੇ ਸ਼ੁਰੂ ਕੀਤੇ ਨੇ, ਜਿਸ ਨੂੰ ਦੇਖ ਕੇ ਜਿਹੜੇ ਰੀਅਲਟਰ ਨੇ, ਰੀਅਲ ਸਟੇਟ 'ਚ ਲੋਕ ਨੇ, ਉਹ ਇਸ ਨੂੰ ਇਸ ਤਰ੍ਹਾਂ ਵੀ ਇੰਟਰਪ੍ਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜੀ ਦੇਖੋ ਦੁਬਾਰਾ ਮਾਰਕੀਟ ਸ਼ੁਰੂ ਹੋ ਗਈ ਹੈ। ਖੈਰ ਉਸ ਡਿਬੇਟ 'ਚ ਜੇ ਅਸੀਂ ਨਾ ਪਈਏ ਅਤੇ ਅੱਗੇ ਮਾਰਕੀਟ ਨੇ ਜਾਣਾ ਕਿਸ ਪਾਸੇ ਨੂੰ, ਉਸ ਡਿਬੇਟ 'ਚ ਵੀ ਨਾ ਪਾਈਏ। ਇਸ ਵੇਲੇ ਜਿਹੜੇ ਲੋਕ ਘਰ ਖਰੀਦ ਰਹੇ ਨੇ, ਜੋ ਹੋਣ ਵਾਲਾ ਕਰੰਟ ਲੈਵਲ ਹੈ ਪ੍ਰਾਈਸਿਸ ਦਾ, ਅਤੇ ਜੇ ਥੋੜ੍ਹਾ ਬਹੁਤ ਉਸ 'ਚ ਕਰੈਕਸ਼ਨ ਵੀ ਹੋ ਜੇ ਉਸ ਨੂੰ ਵੀ ਧਿਆਨ 'ਚ ਰੱਖਦੇ ਹੋਏ, ਅਤੇ ਨਾਲ ਜਿਹੜਾ ਇੰਟਰਸਟ ਰੇਟ ਹੈ ਉਹਨੂੰ ਦੇਖਦੇ ਹੋਏ ਜਿਨ੍ਹਾਂ ਨੇ ਆਪਣੇ ਰਹਿਣ ਵਾਸਤੇ ਘਰ ਖਰੀਦਣਾ, ਜਿਹੜੇ ਜੈਨੂਨ ਬਾਇਰ ਨੇ, ਉਹਨਾਂ ਦੇ ਸਾਹਮਣੇ ਕੀ ਕੈਲਕੂਲੇਸ਼ਨਸ ਨੇ ਜਾਂ ਕੈਲਕੂਲੇਸ਼ਨ ਹੋਣੀਆਂ ਚਾਹੀਦੀਆਂ ਨੇ, ਕਿਵੇਂ ਉਹਨਾਂ ਨੇ ਪਲਾਨ ਕਰਨਾ, ਇਹ ਇਸ ਵੇਲੇ ਇੱਕ ਸਵਾਲ ਹੈ ਜਿਹਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ। ਅਤੇ ਇਹਦੇ ਵਾਸਤੇ ਅਸੀਂ ਬੇਨਤੀ ਕੀਤੀ ਅੰਮ੍ਰਿਤਾ ਭੋਗਲ ਹੋਰਾਂ ਨੂੰ, ਜਿਹੜੇ ਕਿ ਮੌਰਗੇਜ ਐਡਵਾਈਜ਼ਰ ਨੇ, ਅਤੇ ਸਾਡੇ ਨਾਲ ਸਟੂਡੀਓ 'ਚ ਨੇ। ਅੰਮ੍ਰਿਤਾ ਜੀ ਕੀ ਹਾਲ ਚਾਲ ਤੁਹਾਡੇ? ਠੀਕ ਹੈ ਸ਼ਮੀਰ ਜੀ, ਸਤਿ ਸ਼੍ਰੀ ਅਕਾਲ। ਬੜੇ ਦਿਨਾਂ ਬਾਅਦ ਆਏ ਹੋ ਅੱਜ ਤੁਸੀਂ। ਹਾਂਜੀ। ਅਤੇ ਚਲੋ ਮਾਰਕੀਟ ਕਿਸ ਪਾਸੇ ਨੂੰ ਜਾਂਦੀ ਹੈ ਉਹਦੇ 'ਤੇ ਆਪਾਂ ਚਲੋ ਬਾਅਦ 'ਚ ਗੱਲ ਕਰਾਂਗੇ। ਹਾਂਜੀ, ਉਹਦੇ ਬਾਰੇ ਤੁਹਾਡਾ ਵੀ ਇੱਕ ਓਪੀਨੀਅਨ ਹੋਏਗਾ। ਪਰ ਇਸ ਟਾਈਮ ਜਿਹੜਾ ਵੱਡਾ ਸਵਾਲ ਹੈ ਕਿਉਂਕਿ ਇੱਕ ਚੀਜ਼ ਤਾਂ ਹੈ ਕਿ ਇਸ ਮੁਲਕ 'ਚ ਚਾਹੇ ਸਪਲਾਈ ਮਤਲਬ ਵਧਾਉਣ ਦੀ ਕੋਸ਼ਿਸ਼ ਗੌਰਮੈਂਟ ਵੱਲੋਂ ਕੀਤੀ ਜਾ ਰਹੀ ਹੈ, ਪਰ ਇੱਕਦਮ ਕੋਈ ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਘਰ ਬਣ ਜਾਣਗੇ, ਨਹੀਂ, ਐਂਡ ਇਟਸ ਅ ਲੌਂਗ ਟਰਮ ਪ੍ਰੋਸੈਸ ਹੈ। ਹਾਂ, ਅਤੇ ਦੂਸਰਾ ਇਹ ਹੈ ਕਿ ਜਿਹੜੇ ਖਰੀਦਣ ਵਾਲੇ ਨੇ ਉਹਨਾਂ ਦਾ ਨੰਬਰ ਕੋਈ ਘਟਣ ਦੀ ਕੋਈ ਸੰਭਾਵਨਾ ਨਹੀਂ, ਉਹ ਹੋਰ ਲੋਕ ਨਵੇਂ ਆ ਰਹੇ ਨੇ। ਸੋ ਜਿਨ੍ਹਾਂ ਨੂੰ ਜੈਨੂਨਲੀ ਘਰ ਰਹਿਣ ਵਾਸਤੇ ਚਾਹੀਦਾ ਜੀ, ਅਤੇ ਜਿਹੜੇ ਕਿਵੇਂ ਨਾ ਕਿਵੇਂ ਇੱਧਰੋਂ ਉੱਧਰੋਂ ਕਰਕੇ ਖਰੀਦ ਸਕਦੇ ਨੇ, ਉਹ ਜ਼ਰੂਰ ਮਾਰਕੀਟ ਦੇ ਵਿੱਚ ਦੁਬਾਰਾ ਐਕਟਿਵ ਨੇ, ਅਤੇ ਉਹ ਇਸ ਵਿਚਾਰ 'ਚ ਨੇ ਕਿ ਕੀ ਇਹ ਰਾਈਟ ਟਾਈਮ ਹੈ ਜਾਂ ਥੋੜ੍ਹਾ ਜਿਹਾ ਹੋਰ ਰੁਕ ਜਾਈਏ 2-4 ਮਹੀਨੇ। ਅਤੇ ਪਰ ਇਸ ਵੇਲੇ ਜਿਹੜਾ ਵੱਡੀ ਚੇਂਜ ਹੈ ਉਹ ਚੇਂਜ ਹੈ ਕਿ ਵੀ ਜੋ ਕਰੰਟ ਇੰਟਰਸਟ ਰੇਟ ਹੈ ਉਹਨੇ ਜਿਹੜੀ ਸਾਡੀਆਂ ਕੈਲਕੂਲੇਸ਼ਨ ਸੀਗੀਆਂ ਕਿ ਕੁਆਲੀਫਾਈ ਕੌਣ ਕਰਦਾ ਮਾਰਕੀਟ 'ਚ ਘਰ ਖਰੀਦਣ ਲਈ, ਮੌਰਗੇਜ ਲਈ ਕੁਆਲੀਫਾਈ ਕੌਣ ਕਰਦਾ, ਅਤੇ ਤੁਹਾਡਾ ਮੰਥਲੀ ਖਰਚੇ ਕਿੰਨੇ ਹੋਣਗੇ, ਕਿ ਉਹ ਤੁਹਾਡੀ ਜਿਹੜੀ ਅਫੋਰਡੇਬਿਲਿਟੀ ਰੇਂਜ ਹੈ ਉਹਦੇ 'ਚ ਕਿੱਥੇ ਫਿੱਟ ਹੁੰਦਾ, ਇਹ ਇਸ ਵੇਲੇ ਵੱਡੇ ਸਵਾਲ ਨੇ। ਇਹਨਾਂ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ। ਅਤੇ ਜੇ ਅਸੀਂ ਕੋਈ ਮਿਨੀਮਮ ਪ੍ਰਾਈਸ ਵੀ ਲੈ ਕੇ ਚੱਲੀਏ ਜਿਹੜੀ GTA 'ਚ ਚੱਲ ਰਹੀ ਹੈ ਇਸ ਵੇਲੇ, ਉਹਦੇ ਹਿਸਾਬ ਨਾਲ ਜੈਨੂਅਨ ਬਾਇਰਸ ਵਾਸਤੇ ਆਪਾਂ ਗੱਲਬਾਤ ਕਰਨੀ ਹੋਈ। ਚਲੋ ਇੱਕ ਚੀਜ਼ ਤਾਂ ਚੰਗੀ ਹੈ ਕਿ ਜਿਹੜੇ ਇਨਵੈਸਟਰ ਨੇ ਇਸ ਵੇਲੇ ਉਹ ਥੋੜ੍ਹੇ ਸ਼ਾਂਤ ਹੋਏ ਨੇ, ਠੰਡੇ ਹੋਏ ਨੇ, ਹਾਂਜੀ, ਅਤੇ ਔਰ ਠੰਡੇ ਹੀ ਰਹਿਣ, ਸਾਡੀ ਦੁਆ ਹੈ ਉਹ।
ਤੇ ਇਸ ਟਾਈਮ ਥੋੜ੍ਹਾ ਜਿਹਾ ਦੱਸੋ ਆਪਣੀ ਜਿਹੜੀਆਂ ਕੈਲਕੂਲੇਸ਼ਨਸ ਨੇ ਕਿ ਕਿਉਂਕਿ ਰੇਟ ਨੇ ਤੇ ਬੜੀ ਬੇਸਿਕ ਚੀਜ਼ ਤੇ ਲਈ ਆਉਂਦੀ ਹੈ ਨਾ ਹੁਣ ਘਰ ਖਰੀਦਣ ਵਾਲੀ ਉਹ ਕੈਲਕੂਲੇਸ਼ਨ ਲੈ ਕੇ ਤਾਂ ਤੁਸੀਂ ਨਹੀਂ ਚੱਲ ਸਕਦੇ ਜਿਹੜਾ ਇੰਟਰਸਟ ਹਾਈਕ ਤੋਂ ਪਹਿਲਾਂ ਤੁਸੀਂ ਜਿਵੇਂ ਕੈਲਕੂਲੇਟ ਕਰਦੇ ਸੀ। ਹਾਂਜੀ ਦੇਖੋ ਸ਼ਮੀਲ ਜੀ ਜੋ ਆਪਾਂ ਦੇਖੀਏ ਟੁਡੇ ਅੱਜ ਐਵਰੇਜ ਪ੍ਰਾਈਸ GTA ਦੀ ਕੀ ਹੈ ਅਪਰੋਕਸੀਮੇਟਲੀ 8 ਲੱਖ ਤਾਂ ਹੈਗੀ ਹੈ ਨਾ। ਹਾਂਜੀ ਐਂਡ ਲੈਟਸ ਸੇ ਕਿੱਦਾਂ ਤੁਸੀਂ ਕਿਹਾ ਕਿ ਲੈਟਸ ਟਾਕ ਅਬਾਊਟ ਫਸਟ ਟਾਈਮ ਹੋਮ ਬਾਇਰ ਹੁੰਦਾ ਕਿ ਸੱਚੀ ਆਪਦੇ ਜੈਨੂਇਨ ਬਾਇਰਸ ਆਪਦੇ ਘਰ ਫਸਟ ਕਰ ਲੈਣਾ ਚਾਹੁੰਦੇ ਹੋ ਲੈਟਸ ਯੂ 20% ਡਾਊਨ ਕਰਦੇ ਆ 160,000 ਹੋ ਗਿਆ ਸੋ ਆਪਾਂ ਲੈ ਕੇ ਚੱਲੇ ਕਿ ਆਪਾਂ $640,000 ਦੀ ਮੌਰਗੇਜ ਦੀ ਗੱਲ ਕਰ ਰਹੇ ਹਾਂ ਆਪਾਂ we're not talking about ਕੁਆਲੀਫਿਕੇਸ਼ਨ ਅਤੇ ਆਪਾਂ ਅਫੋਰਡੇਬਿਲਿਟੀ ਦੀ ਗੱਲ ਕਰ ਰਹੇ ਹਾਂ ਇੱਥੇ ਅੱਜ ਕਿ ਐਜ਼ ਅ ਜੈਨੂਇਨ ਫਸਟ ਟਾਈਮ ਹੋਮ ਬਾਇਰ ਤੁਸੀਂ ਆਹ ਦੇਖੋ ਕੈਨ ਯੂ ਅਫੋਰਡ ਦੈਟ ਹੋਮ ਨੋਟ ਕੈਨ ਆਈ ਗੈਟ ਅ ਮੌਰਗੇਜ ਕਿ ਕੈਨ ਆਈ ਅਫੋਰਡ ਦੈਟ ਹੋਮ ਬਿਕੋਜ਼ ਆਪਣੇ ਸਾਰਿਆਂ ਦੇ ਕਿੰਨੇ ਖਰਚੇ ਹੁੰਦੇ ਸਾਰਿਆਂ ਦੀ ਸਿਚੁਏਸ਼ਨ ਡਿਫਰੈਂਟ ਹੁੰਦੀ ਹੈ ਲੈਟਸ ਸੇ ਅੱਜ 6,40,000 ਦੀ ਮੌਰਗੇਜ ਲੈਣੇ ਤੇ ਅੱਜ ਦੇ ਰੇਟ ਦੇ ਹਿਸਾਬ ਨਾਲ ਜੋ ਆਪਾਂ ਦੇਖੀਏ ਚਲੋ ਫਿਕਸਡ ਰੇਟ ਲੈਂਦੇ ਅਪਰੋਕਸੀਮੇਟਲੀ 5% ਤੇ ਉਹਨਾਂ ਦੀ ਮੰਥਲੀ ਪੇਮੈਂਟ will be approximately 3,400 okay ਤੁਸੀਂ ਪ੍ਰੋਪਰਟੀ ਟੈਕਸ ਲਾ ਲਓ $500 ਮਹੀਨੇ ਦਾ ਤੁਸੀਂ ਬਿਲਸ ਲੈ ਲਓ ਯੂਟਿਲਿਟੀਜ਼ ਲੈ ਲਓ ਸਾਰਾ ਕੁਝ 500 ਹੋਰ ਲੈ ਲਓ $4,400 ਮਹੀਨੇ ਦਾ ਖਰਚਾ ਹੈਗਾ ਹੀ ਹੈਗਾ ਆ ਇਕੱਲੇ ਘਰ ਦਾ ਖਰਚਾ ਜੋ ਪਾਪਾ ਨੂੰ ਸਾਲ ਦੇ ਹਿਸਾਬ ਨਾਲ ਕਰੀਏ almost $52,000-53,000 ਹੋ ਜਾਂਦਾ what does that mean for a first time home buyer ਕਿ ਉਹਨਾਂ ਦੀ ਗਰੋਸ ਇਨਕਮ ਕਿੰਨੀ ਹੋਣੀ ਚਾਹੀਦੀ ਆ ਨੈਟ ਇਨਕਮ ਕਿੰਨੀ ਹੋਣੀ ਚਾਹੀਦੀ ਆ ਆਹ ਤਾਂ ਇਕੱਲਾ ਘਰ ਦਾ ਖਰਚਾ ਹੈ ਹੋਰ ਆਪਣੇ ਕਿੰਨੇ ਖਰਚੇ ਹੁੰਦੇ ਆ ਫੈਮਲੀਜ਼ ਹੁੰਦੀਆਂ ਬੱਚੇ ਹੁੰਦੇ ਆ ਇੰਸ਼ੋਰੈਂਸ ਹੁੰਦੀ ਆ ਲੈਟਸ ਸੇ ਕਿ ਜੋ ਇਕੱਲਾ ਘਰ ਦਾ ਖਰਚਾ ਇਸ 52,000 ਤੇ ਆਪਾਂ ਹੋਰ ਦੂਜੇ ਖਰਚੇ ਲੈ ਲਏ ਕਿ ਆਪਾਂ to run our house, to run our family, we need at least $80,000. What does that mean? ਕਿ ਉਹਨਾਂ ਨੂੰ their net ਉਹਨਾਂ ਦੀ gross income at least 120 ਹੋਣੀ ਚਾਹੀਦੀ ਆ ਸੋ here ਸ਼ਮੀਲ ਜੀ ਆਪਾਂ ਆਹ ਗੱਲ ਕਰ ਰਹੇ ਹਾਂ ਕਿ to afford a house of $800,000 and to run a family how much income do we really need ਆਪਾਂ ਨੂੰ gross genuine income ਜਿਹੜੀ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ fake paper ਬਣਾ ਕੇ mortgage ਲੈ ਲਈ ਉਹ ਬਿਲਕੁਲ different story ਹੈ we're just talking about genuine income ਤੇ affordability ਤੁਹਾਨੂੰ ਕਿੰਨੀ ਹੋਣੀ ਚਾਹੀਦੀ ਤੁਹਾਨੂੰ ਇਨਕਮ ਗਰੋਸ ਐਟਲੀਸਟ 120,000 ਚਾਹੀਦੀ ਤੇ ਗਰੋਸ ਦਾ ਮੀਨਿੰਗ ਟੈਕਸਿਸ ਤੋਂ ਪਹਿਲਾਂ ਤੇ ਫਿਰ ਜਿਹੜੀ ਗਰੋਸ ਇਨਕਮ ਹੈ ਉਹ ਕਿੰਨੇ % ਲੋਕ ਨੇ ਉਹੀ ਕੁਐਸਚਨ ਆ ਜਾਂਦਾ ਨਾ ਇਹ ਅੱਜ ਕੱਲ੍ਹ ਇੱਕ ਇਨਕਮ ਤੇ ਤਾਂ ਘਰ ਚੱਲ ਹੀ ਨਹੀਂ ਸਕਦਾ ਸੋ ਫਿਰ ਇਹਦੇ ਨਾਲ ਇੱਕ ਇਹ ਵੀ ਤੇ ਕੁਐਸਚਨ ਖੜਾ ਹੁੰਦਾ ਕਿ ਫਿਰ ਮਾਰਕੀਟ ਕਿਉਂਕਿ ਮਾਰਕੀਟ ਨੇ ਤੇ ਚੱਲਣਾ ਇਹ ਹੈ ਕਿ ਜਿਹੜੀ ਐਵਰੇਜ ਇਨਕਮ ਹੈ ਉਹਦੇ ਹਿਸਾਬ ਨਾਲ ਕਿੰਨਾ ਕੁ ਅਫੋਰਡੇਬਲ ਹੈ ਜੇ ਅਜੇ ਵੀ ਉਹ ਅਫੋਰਡੇਬਿਲਿਟੀ ਰੇਂਜ ਤੋਂ ਬਾਹਰ ਹੈ ਜਾਂ ਤਾਂ ਲੋਕਾਂ ਦੀ ਇਨਕਮ ਵਧੇ ਜਾਂ ਫਿਰ ਪ੍ਰਾਈਸਿਸ ਹੋਰ ਥੱਲੇ ਆਉਣ ਅਦਰਵਾਈਜ਼ ਤਾਂ ਉਹ ਸਸਟੇਨੇਬਲ ਨਹੀਂ ਹੈ ਦੇਖੋ ਦਿਸ ਇਜ਼ ਮੇਰੀ ਓਪੀਨੀਅਨ ਅਸ਼ਿਮਿਲ ਜੀ ਆਈ ਡੋਂਟ ਥਿੰਕ ਪ੍ਰਾਈਸਿਸ ਘਟਣ ਗਿਆ ਹੁਣ ਕਿਹੜੀਆਂ ਪ੍ਰਾਈਸਿਸ ਸਟੇਬਲਾਈਜ਼ ਹੋਣੀਆਂ ਸੀਗੀਆਂ ਹੋ ਗਿਆ ਆ ਜੋ ਆਪਾਂ ਰੇਟਸ ਦੀ ਗੱਲ ਕਰੀਏ ਦੇਖੋ ਫਿਕਸ ਰੇਟਸ ਤਾਂ ਹੁਣ ਘੱਟ ਗਿਆ ਬੇਸਡ ਔਨ ਜੋ ਬੈਂਕਿੰਗ ਕ੍ਰਾਈਸਿਸ ਹੋ ਰਹੀਆਂ ਆ US 'ਚ ਆਪਣੇ ਰੇਟਸ ਥੋੜ੍ਹੇ ਜਿਹੇ ਘੱਟ ਗਿਆ ਯੈਸ ਅਫਕੋਰਸ ਅਜੇ ਹੋਰ ਵੀ ਘਟਣਗੇ ਕਿਦੋਂ ਘਟਣਗੇ ਉਹ ਤਾਂ ਟਾਈਮ ਹੀ ਦੱਸੂਗਾ ਬਟ ਅਜੇ ਘਟਣਗੇ ਰੇਟਸ ਫਿਕਸਡ ਲੈ ਲਓ ਵੇਰੀਏਬਲ ਵੀ ਘਟਣਗੇ ਬਾਈ ਨੈਕਸਟ ਈਅਰ ਬਟ ਆਈ ਥਿੰਕ the solution ਇੱਕ ਆ ਕਿ income we have to find different sources of income like when I say different sources of income ਇੱਕ ਤਾਂ ਕਿ employment income ਹੁੰਦੀ ਆ Canada Child Benefit is also income ਕਾਫੀ ਲਿਸਨਰਸ ਨੂੰ ਨਹੀਂ ਪਤਾ ਹੁੰਦਾ ਫਿਰ ਇੱਕ ਹੋਰ ਇਸ ਕਿ ਜੋ ਆਪਾਂ ਕਾਰ ਲੈਂਦੇ ਹਾਂ ਤੁਸੀਂ ਆਹ ਦੇਖ ਲਓ ਜੋ ਤੁਸੀਂ ਉਹ ਕਾਰ ਲੈ ਸਕਦੇ ਹਾਂ ਕਿ you can rent out the basement basement rental is income ਤੇ ਸ਼ਮੀਲ ਜੀ ਹੁਣ ਥੋੜ੍ਹੇ ਜਿਹੇ ਬੈਂਕਸ ਹੈਗੇ ਆ ਮਾਰਕੀਟ 'ਚ that are accepting individual room income ਮੈਂ ਆ ਨਹੀਂ ਕਹਿੰਦੀ this is all banks but there are banks that have introduced that program so let's say ਅੱਜ ਤੁਹਾਡੇ ਕੋਲ 4 ਬੈਡਰੂਮ ਦਾ ਘਰ ਹੈਗਾ ਆ ਤੇ you're a young family ਤੁਹਾਡੇ ਕੋਲ ਇੱਕ ਬੱਚਾ ਤੁਸੀਂ ਚਲੋ 2 ਬੈਡਰੂਮ ਯੂਜ਼ ਕਰਦੇ ਆ you still have 2 bedrooms they're accepting $500 a room of rental income okay bank ਹੁਣੇ accept ਕਰ ਰਿਹਾ some banks not all banks there are particular banks that are accepting that income so dekho banks I feel are also realizing it's a little tough but I think as individuals the main thing is we have to find additional income ਤੇ ਇੱਕ ਹੋਰ ਚੀਜ਼ ਤੁਸੀਂ ਕਹੋਗੇ ਫਿਰ ਸੋਲਿਊਸ਼ਨ ਕੀ ਰਿਹਾ
I think ਤਾਂ ਹੀ demand outside of GTA ਥੋੜ੍ਹੀ ਜਿਹੀ ਵੱਧ ਰਹੀ ਆ। ਕਿਉਂ? Because ਉੱਥੇ range is a little more affordable. ਸੋ ਇੱਕ ਇਹਦਾ ਇੰਪੈਕਟ ਇਹ ਹੋ ਸਕਦਾ ਕਿ ਇੱਕ ਸੈਕਸ਼ਨ ਜਿਹਦੀ ਸੱਚੀ ਮੁੱਚੀ ਇਨਕਮ 120 ਜਾਂ ਉਹਦੇ ਨੇੜੇ ਤੇੜੇ ਨਹੀਂ ਹੈ, ਹਾਂਜੀ, ਉਹ ਇਸ ਮਾਰਕੀਟ ਤੋਂ ਬਾਹਰ ਜਾਏ। ਬਾਹਰ ਜਾਓ, you have to look at ਫਿਰ ਤੁਹਾਨੂੰ I always say this ਕਿ ਕਦੀ then you have to start small ਕਿ ਤੁਹਾਨੂੰ condos ਤੇ ਸ਼ੁਰੂ ਕਰਨਾ ਪਊਗਾ or to buy a much smaller property. And it's not a bad thing, Shamil ji. It's not a bad thing because ਕਿਉਂ ਆਹੀ ਕਾਰ ਤੁਸੀਂ ਸਾਲ 2 ਸਾਲ ਰਹਿ ਲਓ, equity ਤਾਂ ਬਣੂਗੀ ਨਾ। ਆਹੀ ਕਾਰ ਲੈ ਤੁਸੀਂ ਵੇਚ ਕੇ 2 ਸਾਲਾਂ 'ਚ you can buy a bigger home. So never feel ਕਿ ਮੈਂ ਜੋ ਸ਼ੁਰੂ ਕਰਨਾ ਤਾਂ ਮੈਂ detached ਹੀ ਲੈਣਾ ਜਾਂ ਮੈਂ semi ਲੈਣਾ। ਕਿੱਥੋਂ ਤੋਂ ਸ਼ੁਰੂ ਕਰੋ based on your income. That is my advice to all first time home buyers ਕਿ ਕਿੱਥੋਂ ਸ਼ੁਰੂ ਕਰੋ। doesn't mean ਕਿ ਤੁਸੀਂ ਅੱਜ ਇੱਕ ਫੇਰ ਹੀ ਲੈਣਾ, ਵੱਡਾ ਹੀ ਲੈਣਾ, because ਤੁਸੀਂ ਕਹੋਗੇ okay I can't afford, ਮੈਂ 2 ਸਾਲ ਵੇਟ ਕਰ ਲੂੰਗਾ। 2 ਸਾਲਾਂ 'ਚ ਪ੍ਰਾਈਸ ਇਜ਼ ਡਿਫਰੈਂਟ, ਤੁਹਾਡੀ ਇਨਕਮ ਉਨੀ ਵਧੀ ਹੋਣੀ ਨਹੀਂ unless you know ਕਿ 2 ਸਾਲਾਂ 'ਚ ਮੇਰੀ ਇਨਕਮ is going to really increase and I will be able to, but no, cycle generally doesn't work. I feel if you can afford something today, start somewhere. ਇਹਦੇ 'ਚ ਕੁਛ ਦਾ ਮੈਨੂੰ ਮੈਸੇਜ ਆ ਰਿਹਾ ਕਿ ਜਿਹੜੇ ਕੌਂਡੋਜ਼ ਨੇ ਉਹ ਕਿਹੜੇ ਸਸਤੇ ਨੇ। ਤੁਸੀਂ ਕਿਹਾ ਨਾ ਕਿ ਹਾਂਜੀ ਇਸ ਤੋਂ ਜਿਹੜਾ ਘਰਾਂ ਦੀ ਮਿਨੀਮਮ ਪ੍ਰਾਈਸ ਹੈ ਜੇ 8 ਮੰਨ ਕੇ ਚੱਲੀਏ ਅਤੇ ਉਹਦੇ ਲਈ ਫਿਰ ਕਾਫੀ ਇਨਕਮ ਦੀ ਰਿਕੁਆਇਰਮੈਂਟ 100,000 ਤੋਂ ਉੱਤੇ ਚਲੇ ਜਾਂਦੀ ਹੈ। ਹਾਂਜੀ, ਅਤੇ ਕੌਂਡੋਜ਼ ਪਰ ਕਹਿੰਦੇ ਕੌਂਡੋਜ਼ ਵਾਲਾ ਵੀ ਕੋਈ ਸਸਤੀ ਆਪਸ਼ਨ ਨਹੀਂ ਹੈ। ਅੱਜ ਕੱਲ੍ਹ ਕੌਂਡੋ ਵੀ ਤਾਂ 5.5-6 ਲੱਖ ਤੋਂ ਘੱਟ ਨਹੀਂ ਮਿਲਦੇ, ਅਤੇ ਜਦੋਂ ਕੌਂਡੋ ਸਸਤੇ ਹੁੰਦੇ ਆ ਫਿਰ ਉਹਨਾਂ ਦੀ ਮੇਨਟੇਨੈਂਸ ਵੀ ਉਨੀ ਜ਼ਿਆਦਾ ਹੁੰਦੀ ਆ। ਸੋ ਦੇਖੋ ਜੋ ਮੇਨਟੇਨੈਂਸ ਹੁੰਦੀ ਆ ਰੀਅਲੀ ਉਹ ਪ੍ਰੋਪਰਟੀ ਨੂੰ ਤਾਂ ਨਹੀਂ ਕੋਈ ਵੈਲਿਊ ਦੇ ਰਹੀ, ਰਾਈਟ? ਉਹਦਾ ਤੁਹਾਡਾ ਐਡੀਸ਼ਨਲ ਖਰਚਾ ਹੈ ਪ੍ਰੋਪਰਟੀ ਟੈਕਸ ਦੇ ਉੱਤੇ। ਸੋ ਦੇਖੋ ਜੇ ਆਪਾਂ ਕੌਂਡੋ ਦੀ ਵੀ ਗੱਲ ਕਰੀਏ ਦੈਨ ਯੂ ਵਾਂਟ ਟੂ ਸੀ ਕਿ ਕੌਂਡੋ ਤੁਹਾਡੇ ਬਜਟ 'ਚ ਆਉਂਦਾ ਕਿ ਮੇਨਟੇਨੈਂਸ ਵੀ ਅਫੋਰਡੇਬਲ ਹੋਵੇ, ਪ੍ਰੋਪਰਟੀ ਟੈਕਸ ਵੀ ਹੋਵੇ ਅਤੇ ਕੌਂਡੋ ਫੀ। ਬਟ ਜਨਰਲੀ ਜੋ ਆਪਾਂ ਲੈ ਕੇ ਚੱਲੇ ਐਟਲੀਸਟ 5.5-6 ਲੱਖ ਤੋਂ ਘੱਟ ਨਹੀਂ ਮਿਲਦੇ। ਅਤੇ ਜੋ ਵੀ ਟਾਕ ਅਬਾਊਟ, ਇੱਕ ਚੀਜ਼ ਮੈਂ ਟੱਚ ਕਰਨਾ ਚਾਹੁੰਦੀ ਹਾਂ ਕਿ ਸ਼ਮੀਲ ਜੀ ਜੋ ਆਪਾਂ ਸਿੰਪਲ ਰੂਲ ਦੇਖ ਕੇ ਚੱਲੀਏ ਕਿ ਅੱਜ ਤੁਹਾਨੂੰ ਕੋਈ ਪੁੱਛਦਾ ਕਿ ਸ਼ਮੀਲ ਜੀ ਮੇਰੀ ਅਫੋਰਡੇਬਿਲਿਟੀ ਕੀ ਆ, ਤੁਸੀਂ ਤੁਹਾਡੀ ਗਰੋਸ ਇਨਕਮ ਲੈ ਲਓ ਅਤੇ ਜੋ ਤੁਸੀਂ 20% ਡਾਊਨ ਕਰ ਸਕਦੇ ਆ ਮਲਟੀਪਲਾਈਡ ਬਾਈ 6। ਦਿਸ ਇਜ਼ ਜਸਟ ਅ ਸਿੰਪਲ ਰੂਲ ਆਫ ਥੰਬ, ਅਸਿਊਮਿੰਗ ਕਿ ਤੁਹਾਡੇ ਕੋਲ ਜ਼ਿਆਦਾ ਕੋਈ ਕਰਜ਼ੇ ਨਹੀਂ ਹੈਗੇ, ਨਾ ਕਿ 2-3 ਗੱਡੀਆਂ ਦੇ ਪੇਮੈਂਟਸ ਆ, ਕ੍ਰੈਡਿਟ ਕਾਰਡ ਕਾਫੀ ਆ, ਲਾਈਨ ਆਫ ਕ੍ਰੈਡਿਟਸ ਵੀ ਆ। ਨਹੀਂ, ਜਸਟ ਐਜ਼ ਅ ਸਿੰਪਲ ਰੂਲ ਲੈ ਕੇ ਚੱਲੀਏ ਤੁਹਾਡੀ ਗਰੋਸ ਇਨਕਮ times 6 will give you an estimate of your affordability. ਮੈਂ ਤੁਹਾਨੂੰ ਨਹੀਂ ਕਹਿੰਦੀ that is always going to work because ਸਾਰਿਆਂ ਦੀ ਸਿਚੁਏਸ਼ਨ ਡਿਫਰੈਂਟ ਹੁੰਦੀ ਹੈ। ਅਤੇ ਜੋ ਆਪਾਂ ਹੁਣ ਤਾਂ ਆਪਾਂ 20% 'ਤੇ ਹੀ ਗੱਲ ਕੀਤੀ, ਹੁਣ ਜੇ ਆਪਾਂ ਦੇ ਪੁੱਛੇ ਕਿ ਮਿਨੀਮਮ ਡਾਊਨ ਕਿੰਨਾ ਚਾਹੀਦਾ ਸਾਨੂੰ, ਜੋ ਤੁਸੀਂ ਪਹਿਲਾ ਮਿਨੀਮਮ ਡਾਊਨ ਔਨ ਦ ਫਸਟ 500,000 is 5%, meaning 25,000। ਲੈਟਸ ਸੇ ਆਪਾਂ 8 ਲੱਖ ਦਾ ਘਰ ਲੈ ਰਹੇ ਹਾਂ, ਪਹਿਲੇ 5 ਲੱਖ 'ਤੇ ਤੁਸੀਂ 25,000 ਦੋਗੇ ਅਤੇ ਨੈਕਸਟ 3 ਲੱਖ 'ਤੇ ਤੁਸੀਂ 10% ਦੋਗੇ which is 30,000। ਸੋ 8 ਲੱਖ ਦੇ ਘਰ 'ਤੇ ਤੁਹਾਨੂੰ ਮਿਨੀਮਮ $55,000 ਡਾਊਨ ਚਾਹੀਦੀ ਆ, ਬਟ ਉਨੀ ਥੋੜ੍ਹੀ ਜ਼ਿਆਦਾ ਇਨਕਮ ਫਿਰ ਚਾਹੀਦੀ ਹੋਊਗੀ ਬਿਕੋਜ਼ ਤੁਸੀਂ ਬਹੁਤ ਮਿਨੀਮਮ ਡਾਊਨ ਕਰ ਰਹੇ ਹੋ। ਯੈਸ, ਫਿਰ ਤੁਹਾਡੀ ਜਿਹੜੇ ਤੁਸੀਂ ਲੋਨ ਲੈਣਾ ਉਹ ਅਮਾਊਂਟ ਵੱਧ ਜਾਣੀ ਹੈ। ਹਾਂਜੀ, ਨਹੀਂ ਲੋਨ ਵੀ ਵੱਧ ਜਾਣੀ, ਤੁਹਾਡੀ ਇਨਕਮ ਵੀ ਜ਼ਿਆਦਾ ਚਾਹੀਦੀ ਹੋਊਗੀ ਕੁਆਲੀਫਾਈ ਕਰਨ ਨੂੰ, ਬਿਕੋਜ਼ ਤੁਸੀਂ ਘੱਟ ਡਾਊਨ ਕਰ ਰਹੇ ਹੁਣ 8 ਲੱਖ 'ਤੇ ਤੁਸੀਂ 55,000 ਡਾਊਨ ਕਰ ਰਹੇ, 745 ਦਾ ਲੋਨ ਹੋ ਗਿਆ, ਉਹਦੇ 'ਤੇ ਇੰਸ਼ੋਰੈਂਸ ਪ੍ਰੀਮੀਅਮ ਪੈਣੀ ਆ 4% ਦੀ, 20,000 ਉਹ ਲਾ ਲਓ, ਲੋਨ 775 ਦਾ ਹੋ ਗਿਆ। ਹੁਣ ਤੁਹਾਡੀ ਇਨਕਮ ਤੁਹਾਨੂੰ ਕਿੰਨੀ ਚਾਹੀਦੀ ਹੋਊਗੀ ਉਹਦੇ ਵਾਸਤੇ, ਔਰ ਉਹਦੇ ਉੱਤੇ ਫਿਰ ਮੰਥਲੀ ਪੇਮੈਂਟ ਵੀ ਵੱਧ ਜਾਏਗੀ ਨਾ। ਪਹਿਲਾਂ ਤੁਸੀਂ 6 ਦੇ ਹਿਸਾਬ ਨਾਲ ਕੀਤਾ ਸੀ, ਹਾਂਜੀ, ਹੁਣ ਤੱਕ ਆਲਮੋਸਟ 4.5% 'ਤੇ ਹੋ ਜਾਂਦੀ ਆ ਫਿਰ ਉਹ। ਸੋ ਦੀਜ਼ ਆਰ ਇਟਸ ਵੈਰੀ ਇੰਪੋਰਟੈਂਟ ਕਿ ਕੱਲੀ ਅਪਰੂਵਲ ਦੀ ਗੱਲ ਨਹੀਂ ਹੁੰਦੀ, ਕੱਲੀ ਮੌਰਗੇਜ ਦੀ ਨਹੀਂ ਗੱਲ ਹੁੰਦੀ ਕਿ ਅਫੋਰਡੇਬਿਲਿਟੀ ਇਜ਼ ਈਵਨ ਮੋਰ ਇੰਪੋਰਟੈਂਟ। ਸੋ ਐਜ਼ ਅ ਬ੍ਰੋਕਰ ਸਾਡੀ ਰਿਸਪੋਂਸੀਬਿਲਿਟੀ ਆ ਨਹੀਂ ਕਿ ਤੁਹਾਨੂੰ ਮੌਰਗੇਜ ਲੈ ਦੇ। ਦੇਖੋ ਪਹਿਲਾਂ ਵੀ ਨੁਕਸਾਨ ਇਸੇ ਦਾ ਹੋਇਆ ਨਾ, ਔਰ ਕਈ ਰੀਅਲਟਰ ਦੋਸਤ ਅੱਜ ਵੀ ਇਹ ਗੜਬੜ ਕਰ ਰਹੇ ਨੇ, ਕਿਉਂਕਿ ਦੇਖੋ ਤੁਹਾਡਾ ਪ੍ਰੋਫੈਸ਼ਨ ਹੈ, ਬੜੀ ਚੰਗੀ ਗੱਲ ਹੈ, ਹਰ ਪ੍ਰੋਫੈਸ਼ਨ ਚੰਗਾ ਪ੍ਰੋਫੈਸ਼ਨ ਹੈ, ਪਰ ਕੁਛ ਥੋੜ੍ਹਾ ਐਥੀਕਲ ਵੈਲਿਊਜ਼ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ। ਵੈਰੀ ਇੰਪੋਰਟੈਂਟ। ਤੁਸੀਂ ਇੱਕ ਪੈਨਿਕ ਕ੍ਰੀਏਟ ਕਰਕੇ ਲੋਕਾਂ ਨੂੰ ਕਿ ਜੀ ਦੁਬਾਰਾ ਜੀ ਮਲਟੀਪਲ ਆਫਰਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਜੀ, ਲਾਈਨਾਂ ਲੱਗ ਗਈਆਂ ਨੇ, ਉਹਦੀਆਂ ਤੁਸੀਂ ਫੋਟੋਆਂ ਸ਼ੇਅਰ ਕਰੀ ਜਾਂਦੇ ਹੋ ਵਟਸਐਪ ਗਰੁੱਪਾਂ 'ਚ, ਇੱਕ ਕਿਸਮ ਦਾ ਲੋਕਾਂ ਨੂੰ ਫਿਰ ਡਰਾ ਰਹੇ ਹੋ।
हाँ तो उन्होंने अर्जेंसी क्रिएट करना कि तो यू हैव टू गो फर्म नहीं जाओगे तो मिलनी नहीं प्रॉपर्टी यस मे बी टू सम एक्सटेंट इट्स ट्रू बट ਤੁਸੀਂ ਇੰਡੀਵਿਜੂਅਲ ਨੂੰ ਸਮਝੋ ਪਹਿਲਾਂ ਕਿ ਉਹਨਾਂ ਦੀ ਕੀ ਸਿਚੁਏਸ਼ਨ ਆ ਹੁਣ ਸ਼ਮੀਲ ਜੀ ਜਸਟ ਗਿਵ ਯੂ ਵਨ ਐਗਜ਼ਾਮਪਲ ਸਾਡੇ ਮੇਰੇ ਬਹੁਤ ਅੱਛੇ ਕਲਾਇੰਟ ਆ ਉਹਨਾਂ ਨੇ ਗਲਫ 'ਚ ਕਰ ਲਿੱਤਾ ਸੀਗਾ 2021 'ਚ ਗੁੱਡ ਪ੍ਰਾਈਸ ਉਦੋਂ ਅੰਨੀ ਪੀਕ ਕ੍ਰੇਜ਼ੀ ਅਤੇ ਉਦੋਂ ਉਹਨਾਂ ਨੇ ਫਰਮ ਲੈ ਲਿਆ ਕੋਈ ਕੰਡੀਸ਼ਨਸ ਨਹੀਂ ਕੀਤੀਆਂ ਮੈਂ ਹੀ ਉਹਨਾਂ ਦੀ ਮੌਰਗੇਜ ਕੀਤੀ ਦੇ ਫੁੱਲੀ ਕੁਆਲੀਫਾਈਡ ਬਿਕੋਜ਼ ਦੇ ਹੈਡ ਪ੍ਰੀ ਕੁਆਲੀਫਾਈਡ ਵਿਥ ਮੀ ਪ੍ਰੋਬਲਮ ਕੀ ਹੋਈ ਉਹਨਾਂ ਦਾ ਫੋਨ ਆਇਆ ਕਿ ਅੰਮ੍ਰਿਤਾ ਅਸੀਂ ਆਲਮੋਸਟ $1.5 ਲੱਖ ਘਰ 'ਤੇ ਖਰਚ ਲਿਆ ਸਾਲ 'ਚ ਮੈਂ ਕਿਹਾ ਕਿਉਂ ਕਹਿੰਦੀ ਅਸੀਂ ਬੇਸਮੈਂਟ ਖਤਮ ਕੀਤੀ ਰੈਂਟਲ ਵਾਸਤੇ ਚਲੋ ਠੀਕ ਆ ਕਹਿੰਦੀ ਸਾਰੀ ਰੂਫ ਚੇਂਜ ਕਰਾਉਣੀ ਪਈ ਲੀਕਸ ਸ਼ੁਰੂ ਹੋ ਗਿਆ ਸੀਗੀਆਂ ਸਾਰੇ ਅਪਲਾਇੰਸਿਸ ਸਟਾਪਡ ਵਰਕਿੰਗ ਮੈਂ ਦੇ ਪੁੱਛਿਆ ਤੁਸੀਂ ਉਹਦਾ ਇੰਸਪੈਕਸ਼ਨ ਨਹੀਂ ਕਰਾਈ ਕਹਿੰਦੇ ਨਹੀਂ ਤੁਸੀਂ ਦੇਖੋ ਯੂ ਹੈਵ ਟੂ ਅੰਡਰਸਟੈਂਡ ਇੰਡੀਵਿਜੂਅਲ ਸ਼ੀ ਇਜ਼ ਅ ਸਿੰਗਲ ਮਦਰ 2 ਬੱਚੇ ਆ ਬਟ I feel kadi you have to go above your duty ke I'm not just a realtor, I'm not just a mortgage broker ke how you guide an individual. Bilkul. So always situation samjho ke ki individual not ke mera ahi kaam nahi my duty is not only ke main tonu Shamil ji mortgage hi leke deni hai I should be able to guide you. ਕੱਲ੍ਹ ਨੂੰ ਤੁਹਾਡੇ ਲੀਗਲ ਕਾਸਟ ਕੀ ਆ ਤੁਹਾਡੇ ਐਕਸਟਰਾ ਕਾਸਟ ਕੀ ਆ ਦੇਖੋ ਕਲਾਇੰਟਸ ਹੈਗੇ ਕਿਹੜੇ ਪੁੱਛਦੇ ਆ ਕਰਦੇ ਆ ਕਿ ਪਲੀਜ਼ ਮੈਨੂੰ ਸਾਰਾ ਸਮਝਾ ਹੋਰ ਮੇਰੇ ਕਿਹੜੇ ਖਰਚੇ ਹੋ ਸਕਦੇ ਆ ਅਪਰੇਜ਼ਲ ਹੋ ਸਕਦੀ ਆ ਕਲੋਜ਼ਿੰਗ ਕਾਸਟ ਹੁੰਦੇ ਆ ਇੰਸਪੈਕਸ਼ਨ ਦੀ ਕਾਸਟ ਹੋ ਸਕਦੀ ਆ ਸੋ ਸਾਡੀ ਡਿਊਟੀ ਅਸੀਂ ਸਾਰੇ ਸਮਝਾਈਏ ਵੈਸੇ ਦੇਖੋ ਕਿ ਇਹ ਮੰਨਿਆ ਜਾਂਦਾ ਕਿ ਜਿਹੜੀ ਤੁਹਾਡੀ ਮੌਰਗੇਜ ਘਰਾਂ ਦੇ ਜਿਹੜੇ ਖਰਚੇ ਨੇ ਤੁਹਾਡੀ ਜਿਹੜੀ ਟੋਟਲ ਇਨਕਮ ਹੈ ਉਹਦੇ 50% ਤੋਂ ਵੱਧ ਨਹੀਂ ਹੋਣੇ ਚਾਹੀਦੇ ਕਰੈਕਟ 50 ਤੋਂ ਘੱਟ 39% ਤੋਂ ਜ਼ਿਆਦਾ ਨਹੀਂ ਚਲੋ 45 ਵੀ ਲਾ ਲਓ 20% ਡਾਊਨ ਕਰਕੇ 45% ਤੋਂ ਤੁਹਾਡੀ ਮੌਰਗੇਜ ਦੇ ਖਰਚੇ ਨਹੀਂ ਹੋਣੇ ਚਾਹੀਦੇ ਹੁਣ ਤੁਸੀਂ ਘਰ ਦਾ 5000 ਘਰ 'ਤੇ ਖਰਚ ਰਹੇ ਹੋ ਅਤੇ ਜੋ ਤੁਹਾਡੀ ਟੋਟਲ ਇਨਕਮ ਹੈ ਮਹੀਨੇ ਦੀ ਅਤੇ ਉਹ 10000 ਹੋਣੀ ਚਾਹੀਦੀ ਹੈ ਅਤੇ ਜੇ ਤੁਸੀਂ ਇਸ ਨੂੰ ਇਹ ਦੇਖੇ ਬਿਨਾਂ ਘਰ ਖਰੀਦ ਰਹੇ ਹੋ ਅਤੇ ਤੁਸੀਂ ਕੋਈ ਬਹੁਤਾ ਸਿਆਣਾ ਕੰਮ ਨਹੀਂ ਕਰ ਰਹੇ ਹਾਂਜੀ ਸਿਰਫ ਜਿਹੜਾ ਇਹ ਕਰਕੇ ਵੀ ਜਿਹੜੇ ਰੀਅਲਟਰ ਕਹਿੰਦੇ ਨੇ ਜੀ ਕੋਈ ਨਹੀਂ ਅਸੀਂ ਕਰਾ ਦਾਂਗੇ ਤੁਹਾਡੀ ਮੌਰਗੇਜ ਇਹ ਮੌਰਗੇਜ ਕਰਵਾਉਣ ਦਾ ਇਸ਼ੂ ਨਹੀਂ ਹੈ ਤੁਹਾਡੀ ਜਿਹੜੀ ਅਫੋਰਡੇਬਿਲਿਟੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਵੈਰੀ ਵੈਰੀ ਇੰਪੋਰਟੈਂਟ ਹੁਣ ਦੇਖੋ ਕਿੰਨੇ ਬੰਦੇ ਫਸੇ ਬਿਕੋਜ਼ ਉਹ ਕਹਿੰਦੇ ਸੀ ਕਾਰ ਲੈ ਲਏ ਵੀ ਓ ਮੋਰ ਦੈਨ ਦ ਵੈਲਿਊ ਆਫ ਦ ਹੋਮ ਸਰ ਕਹਿੰਦੇ ਸੀ ਤਾਂ ਅਫੋਰਡ ਹੀ ਨਹੀਂ ਕਰ ਸਕਦੇ ਪੇਮੈਂਟਸ ਉੱਤੇ ਚੱਲ ਗਿਆ ਆ तो कहते जिवें कहना भी चिट्टा हाथी खरीदया चिट्टे हाथी खरीदे बोलते हैं so that's why मेरी आही एडवाइस है कि प्लीज एडवाइस लो डोंट रश इन पहला एडवाइस लो कुछ कमेंट जिवें आ रहे ने कि सुरिंदर जी कहते हैं कि भी घर ते बिल्डरां ने हुण सस्ते करने नहीं है ਹਾਂਜੀ ਅਤੇ ਜੇ ਸਸਤੇ ਨਹੀਂ ਹੋਣਗੇ ਤਾਂ ਕਰੰਟ ਰੇਟ 'ਤੇ ਲੋਕ ਕਿਵੇਂ ਅਫੋਰਡ ਕਰਨਗੇ ਇਹ ਤਾਂ ਸਸਟੇਨੇਬਲ ਹੀ ਨਹੀਂ ਹੈ ਅਤੇ ਪੋਸੀਬਲ ਹੀ ਨਹੀਂ ਹੈ ਕਿ ਮਾਰਕੀਟ ਮੂਵ ਕਰ ਸਕੇ ਇੱਕ ਸੈਕਸ਼ਨ ਜਿਹੜਾ ਇਸ ਇਨਕਮ ਬ੍ਰੈਕਟ ਤੋਂ ਥੱਲੇ ਹੈ ਉਹ ਤਾਂ ਇੱਕ ਕਿਸਮ ਦਾ ਆਊਟ ਹੋ ਜਾਏਗਾ ਹਾਊਸਿੰਗ ਮਾਰਕੀਟ 'ਚੋਂ ਦੇਖੋ ਅਫੋਰਡੇਬਿਲਿਟੀ ਇਜ਼ ਡਿਫਿਕਲਟ ਮੈਂ ਨਹੀਂ ਕਹਾਂਗੀ ਜੋ ਜਿਨ੍ਹਾਂ ਨੇ ਵੀ ਲਿਖਿਆ ਹੈ ਯੈਸ ਇਟ ਇਜ਼ ਡਿਫਿਕਲਟ ਤਾਂ ਹੀ ਕਹਿੰਦੇ ਕਿ ਵੀ ਨੀਡ ਅੱਜ ਦੇ ਸਾਨੂੰ ਜਨਰਲੀ ਇੱਕ ਇਨਕਮ 'ਤੇ ਘਰ ਨਹੀਂ ਚੱਲ ਸਕਦਾ we need to at least 2 sources of income ਪ੍ਰਭ ਕੌਰ ਇਹਨਾਂ ਨੇ ਬੜਾ ਵਧੀਆ ਕਮੈਂਟ ਹੈ ਕਿ ਹਾਊ ਡੂ ਆਈ ਜਸਟੀਫਾਈ ਪੇਇੰਗ ਫॉर a 1 million mortgage for a 1400 square feet home even if I can afford it these are ਮਤਲਬ ਇੱਕ ਕੀਮਤ ਹੀ ਬੜੀ ਅਜੀਬ ਨੇ ਹਾਂਜੀ ਨਹੀਂ ਆਈ ਅੰਡਰਸਟੈਂਡ ਉਹ ਕਹਿੰਦੇ ਕਿ ਉਹੀ ਗੱਲਾਂ ਹੈ ਨਾ ਅੱਜ ਕੱਲ੍ਹ ਤੁਸੀਂ ਕਿੱਦਾਂ ਕਹਿੰਦੇ ਸੀ ਕਿ WhatsApp ਗਰੁੱਪ 'ਤੇ Facebook 'ਤੇ ਉਹ ਕਹਿੰਦਾ ਕਿ ਬਾਹਰ ਚਲ ਜਾਓ ਉਹੀ ਮਿਲੀਅਨ 'ਚ ਮੈਨੂੰ ਪੂਰਾ ਮੈਂਸ਼ਨ ਸਵਿਮਿੰਗ ਪੂਲ ਨਾਲ ਮਿਲਦਾ ਉਹੀ ਹੈ ਨਾ ਕਨਵੀਨੀਅੰਸ ਹੋ ਜਾਂਦੀ ਕਿ ਅੱਜ ਮੈਂ GTA 'ਚ ਰਹਿਣਾ ਜਾਂ ਮੈਂ ਬਾਹਰ ਰਹਿਣਾ ਕੰਮ ਦੀ ਗੱਲ ਹੋ ਜਾਂਦੀ ਹੈ ਕੰਪਨੀਜ਼ ਆਰ ਆਸਕਿੰਗ ਪੀਪਲ ਟੂ ਕਮ ਬੈਕ ਬਹੁਤ ਕੰਪਨੀਜ਼ ਹੁਣ ਆਰ ਆਸਕਿੰਗ ਪੀਪਲ ਟੂ ਕਮ ਬੈਕ ਕੰਮ 'ਤੇ ਫਿਰ ਹੁਣ ਉਹ ਵੀ ਪ੍ਰੋਬਲਮ ਆ ਰਹੀ ਹੈ ਕਿ ਇਹਨਾਂ ਨੇ ਬਹੁਤ ਦੂਰ ਲਿੱਤੇ ਹੋਏ ਸੀਗੇ ਘਰ ਉਦੋਂ ਸੋਚਿਆ ਸੀਗਾ ਕਿ ਅਸੀਂ ਤਾਂ ਘਰੋਂ ਹੀ ਕੰਮ ਕਰਨਾ ਸੋ ਅੱਛਾ ਜੇ ਫਿਰ ਤੁਸੀਂ ਜਿਸ ਤਰ੍ਹਾਂ ਹੁਣ ਲੋਕ ਕਹਿੰਦੇ ਨੇ ਕਿ ਹਾਂਗਕਾਂਗ 'ਚ ਲੋਕ ਇੱਦਾਂ ਰਹਿੰਦੇ ਨੇ ਜੀ ਸਿੰਗਾਪੁਰ 'ਚ ਇੱਦਾਂ ਰਹਿੰਦੇ ਨੇ ਜਾਂ ਬਿਗ ਸਿਟੀਜ਼ ਦੇ ਵਿੱਚ ਬਹੁਤ ਥੋੜ੍ਹੀਆਂ ਥਾਵਾਂ 'ਤੇ ਰਹਿੰਦੇ ਨੇ ਫਿਰ ਇਹੀ ਹੈ ਵੀ ਫਿਰ ਤੁਸੀਂ ਜ਼ਰੂਰ ਮਤਲਬ ਇਹਨਾਂ ਵੱਡੇ ਸ਼ਹਿਰਾਂ 'ਚ ਅਤੇ ਇਸੇ ਮੁਲਕ 'ਚ ਆਉਣਾ
ਫਿਰ ਤਾਂ ਇਹ ਵੀ ਕੁਐਸਚਨ ਉੱਠਣਗੇ ਨਾ ਹਾਂਜੀ, ਕਿ ਫਿਰ ਤੁਸੀਂ ਇਸ ਲਾਈਫ ਸਟਾਈਲ ਲਈ ਇੱਥੇ ਆਏ ਹੋ। ਨਹੀਂ, ਇਟਸ ਟਰੂ ਕਿ ਤੁਸੀਂ ਕਿਉਂ ਆਉਂਦੇ ਆ। ਨਹੀਂ, ਕਿ ਉਮੇਰ ਬਸਰਾ ਜੀ ਇਹ ਪੁੱਛ ਰਹੇ ਨੇ ਕਿ ਜਿਹੜਾ ਓਵਰ ਟਾਈਮ ਕੀ ਇਨਕਮ ਨੂੰ ਵੀ ਇਨਕਮ ਕੰਸੀਡਰ ਕੀਤਾ ਜਾਂਦਾ। ਵੈਰੀ ਗੁੱਡ ਕੁਐਸਚਨ, ਥੈਂਕ ਯੂ। ਹੈ ਨਾ, if we as a bank needs to use overtime, you have to use 2 ਸਾਲ ਦੀ average ਜਾਂ ਫਿਰ ਬੈਂਕ ਲਈ ਬੇਸ ਇਨਕਮ ਯੂਜ਼ ਕਰੂਗਾ। ਲੈਟਸ ਸੇ ਕਿ ਤੁਹਾਡੇ 40 hours a week ਤਾਂ ਕਨਫਰਮਡ ਹੈਗੇ ਹੀ ਹੈਗਾ, ਪਰ ਤੁਸੀਂ ਜਨਰਲੀ ਕਾਫੀ overtime 10 to 12 hours a week ਕਰ ਲੈਂਦੇ ਆ, ਤੁਹਾਡੇ on average hours are 50. Bank will say, I need to see 2 years of average. ਉਹ ਆਈ ਨੀਜ਼ ਕਰਕੇ ਮੈਂ ਆ ਕੰਮ 'ਤੇ 6 ਮਹੀਨੇ ਹੋ ਗਿਆ, ਹਾਂ 40 hours ਮੇਰੇ ਕਨਫਰਮਡ ਆ, ਅਤੇ ਪਰ ਲਾਸਟ ਤੁਸੀਂ ਜੋ ਮੇਰੇ ਐਵਰੇਜ ਦੇਖੋ 6 ਮਹੀਨਿਆਂ ਦੇ 50 ਆ, ਯੂ ਸ਼ੁੱਡ ਯੂਜ਼ 50। ਨਹੀਂ, ਬੈਂਕ 40 ਯੂਜ਼ ਕਰੂਗੀ ਅਨਲੈਸ ਸਾਡੇ ਕੋਲ 2 ਸਾਲ ਦੀ ਐਵਰੇਜ ਆ। ਦੈਟ ਇਜ਼ ਵੈਰੀ ਵੈਰੀ ਇੰਪੋਰਟੈਂਟ ਸਮਝਣ ਨੂੰ ਕਿ ਬੈਂਕ ਵਿਲ ਓਨਲੀ ਯੂਜ਼ ਓਵਰ ਟਾਈਮ ਇਫ ਵੀ ਹੈਵ 2 years ਹਿਸਟਰੀ ਵਿਦ ਦੈਟ ਕੰਪਨੀ। ਆਕਾਸ਼ਦੀਪ ਸੈਣੀ ਕਹਿੰਦੇ ਨੇ ਕਿ ਜਿਹੜਾ ਇਹ ਪ੍ਰੀ ਕੰਸਟਰਕਸ਼ਨ ਹੋਮ ਹੈ ਉਹਦੇ 'ਚ ਵੀ ਆਪਾਂ ਇੰਸਪੈਕਸ਼ਨ ਕਰਵਾਉਂਦੇ ਹਾਂ। ਦੇਖੋ ਉਹ ਤਾਂ ਤੁਹਾਨੂੰ ਰੀਅਲਟਰ ਜਨਰਲੀ ਮੈਂ ਨਹੀਂ ਕਦੀ ਸੁਣਿਆ, ਆਈ ਮੀਨ ਅਪਰੇਜ਼ਲ ਜ਼ਰੂਰ ਹੁੰਦੀ ਆ, ਅਤੇ ਬਿਕੋਜ਼ ਜਦੋਂ ਆਪਾਂ ਪ੍ਰੀ ਕੰਸਟਰਕਸ਼ਨ ਲੈਂਦੇ ਹਾਂ ਉਹਦੇ ਨਾਲ ਤਾਂ ਆਪਾਂ ਨੂੰ ਵਾਰੰਟੀ ਵੀ ਆਉਂਦੀ ਹੈ ਨਾਲ, ਸੋ ਜਨਰਲੀ ਨਹੀਂ ਹੁੰਦੀ ਇੰਸਪੈਕਸ਼ਨ, ਬਟ ਦੈਟ ਇਜ਼ ਮੋਰ ਆਫ ਅ ਰੀਅਲਟਰ ਨੂੰ ਕੁਐਸਚਨ, ਬਟ ਬੇਸਡ ਔਨ ਮਾਈ ਨੌਲੇਜ ਉਹਦੇ 'ਚ ਨਹੀਂ ਹੁੰਦੀ ਇੰਸਪੈਕਸ਼ਨ ਬਿਕੋਜ਼ ਵੀ ਗੈਟ ਵਾਰੰਟੀ ਵਿਥ ਪ੍ਰੀ ਕੰਸਟਰਕਸ਼ਨ। ਇੱਕ ਕੁਐਸਚਨ ਆਇਆ ਕਿ ਜਿਹੜਾ ਇਹ ਰੂਮ ਤੁਸੀਂ ਕਿਹਾ ਨਾ ਕਿ ਕੁਛ ਬੈਂਕ ਕੰਸੀਡਰ ਕਰਦੇ ਨੇ ਕਿ ਤੁਸੀਂ ਇੰਡੀਵਿਜੂਅਲ ਰੂਮ ਵੀ ਰੈਂਟ ਆਊਟ ਕਰ ਸਕਦੇ ਹੋ ਅਤੇ ਉਹਦੀ ਇਨਕਮ ਨੂੰ ਵੀ ਤੁਹਾਡੀ ਆਪਣੀ ਇਨਕਮ 'ਚ ਐਡ ਕਰ ਸਕਦੇ ਹੋ 100%। ਐਂਡ ਅਗੇਨ ਮੈਂ ਕਹਾਂਗੀ ਪਲੀਜ਼ ਬਿਕੋਜ਼ ਕਦੀ ਇਟਸ ਮਿਸਇੰਟਰਪ੍ਰੀਟਡ। ਫੋਰ ਐਗਜ਼ਾਮਪਲ ਇਹ ਮੇਰੇ ਖਿਆਲ ਇਹ ਪੁੱਛਣਾ ਚਾਹੁੰਦੇ ਵੀ ਮੰਨਿਆ ਕੋਈ ਬੰਦਾ ਪਰਸਨ ਇਹ ਹੈ ਉਹ ਘਰ ਲੈਣਾ ਚਾਹੁੰਦਾ, 4 bedroom ਘਰ ਹੈ, ਹਾਂਜੀ, ਅਤੇ ਜਦੋਂ ਉਹ ਆਪਣੀ ਮੌਰਗੇਜ ਦੀ ਬਣਾ ਰਿਹਾ ਐਪਲੀਕੇਸ਼ਨ, ਹਾਂਜੀ, ਤਾਂ ਉਹ ਇਹ ਦੱਸੇਗਾ ਕਿ ਮੈਂ ਉਹਨਾਂ 2 ਜਿਹੜੇ 4 bedroom ਘਰ ਮੈਂ ਲੈ ਰਿਹਾ ਉਹਦੇ 'ਚ ਇੱਕ ਰੂਮ 'ਤੇ ਮੈਂ ਰੈਂਟ ਆਊਟ ਕਰਨਾ ਅਤੇ ਉਹਦੇ 'ਚੋਂ ਮੈਨੂੰ ਇੰਨੀ ਇਨਕਮ ਹੋਣੀ ਹੈ। ਹਾਂਜੀ, 500 ਬੈਂਕ ਮਿਨੀਮਮ 500। ਤੁਸੀਂ ਆਹ ਨਹੀਂ ਕਹਿ ਸਕਦੇ ਨਹੀਂ ਮੈਨੂੰ ਤਾਂ 800 ਮਿਲ ਰਿਹਾ ਤੁਸੀਂ 800 ਯੂਜ਼ ਕਰੋ, ਬੈਂਕ 500 ਯੂਜ਼ ਕਰੂਗਾ। ਓਕੇ, ਯੈਸ ਦੈਟ ਇਜ਼ ਕਰੈਕਟ। ਸੋ ਉਹ ਮਤਲਬ ਤੁਹਾਡੀ ਇਨਕਮ 'ਚ ਐਡ ਹੋ ਜਾਏਗੀ। ਹਾਂਜੀ, ਦੇਖੋ ਇੰਪਲੋਇਮੈਂਟ ਇਨਕਮ ਲੈਟਸ ਸੇ 60,000 ਆ, ਲੈਟਸ ਟੇਕ ਐਨ ਐਗਜ਼ਾਮਪਲ, ਤੁਹਾਡੀ ਇੰਪਲੋਇਮੈਂਟ ਇਨਕਮ ਅੱਜ 60,000 ਆ, $500 ਰੂਮ ਦਾ 6,000 ਸਾਲ ਦਾ ਹੋ ਗਿਆ 66,000, ਦੈਟ ਇਜ਼ ਹਾਊ। ਸੋ ਦੇ ਵਿਲ ਯੂਜ਼ ਦ ਐਨੂਅਲ ਇਨਕਮ ਫॉर दैट ਇੰਡੀਵਿਜੂਅਲ ਰੂਮ। 2 ਰੂਮ ਹੋਣਗੇ ਤਾਂ 12,000 ਹੋ ਜਾਏਗਾ। ਪਰ ਜਿਹੜੀ ਬੇਸਮੈਂਟ ਹੈ, ਬੇਸਮੈਂਟ ਦੀ ਇਨਕਮ ਸਿਰਫ ਉਹ ਤਾਂ ਗਿਣਨਗੇ ਜੇ ਉਸ ਵੇਲੇ ਉਹ ਲੀਗਲਾਈਜ਼ ਹੋਏਗੀ। Generally, not only legalized is not as much as an important factor, it has a separate entrance, not through the garage, separate entrance of a kitchen, bedroom, te washroom home. The bank will use that rental income. ਚਾਹੇ ਤੁਸੀਂ ਲੀਗਲਾਈਜ਼ ਚਾਹੇ ਉਸ ਘਰ ਦੇ ਚੋਂ ਲੀਗਲਾਈਜ਼ ਨਹੀਂ ਕਰਵਾਈ ਗਈ, ਹਾਂਜੀ, as long as separate entrance ਹੈਗਾ ਆ, bedrooms, washroom ਤੇ self contained kitchen ਹੈਗੀ ਆ, yes, then they will use the rental income. ਤੇ ਦੇਖੋ ਮੈਨੂੰ ਕੁਐਸਚਨ ਕਾਫੀ ਆਇਆ ਕਿ ਬੈਂਕ ਨੂੰ ਕਿੱਦਾਂ ਪਤਾ ਲੱਗੂਗਾ ਕਿ ਮੇਰੇ ਸੈਪਰੇਟ ਐਂਟਰੈਂਸ ਹੈਗਾ ਜਾਂ ਨਹੀਂ ਹੈਗਾ। ਉਹ ਅਪਰੇਜ਼ਲ ਜ਼ਰੂਰ ਮੰਗਣਗੇ। ਹੋਰ ਵੀ ਕਈ ਕੁਐਸਚਨ ਆਏ ਨੇ। ਇੱਕ ਤਾਂ ਪਹਿਲਾ ਕੁਐਸਚਨ ਹੈ ਕਿ ਤੁਸੀਂ ਇਹ ਕਹਿ ਰਹੇ ਨੇ ਕਿ ਵੀ ਤੁਸੀਂ ਵਿੰਡਜ਼ਰ ਵਗੈਰਾ ਵਾਲਾ ਏਰੀਆ ਉੱਧਰ ਵੀ ਸਰਵ ਕਰਦੇ ਹੋ। ਹਾਂਜੀ, ਮੈਂ ਆਈ ਸਰਵ ਫੁੱਲ ਆਲ ਓਵਰ ਕੈਨੇਡਾ, ਤੁਸੀਂ ਪੂਰਾ GTA ਲੈ ਲਓ, ਓਨਟਾਰੀਓ ਲੈ ਲਓ, BC ਲੈ ਲਓ, ਆਈ ਸਰਵ ਐਵਰੀਵੇਅਰ। ਹਾਂਜੀ, ਅਤੇ ਦੂਸਰਾ ਜਿਹੜਾ ਕੁਐਸਚਨ ਹੈਗਾ ਕਿ ਆਪਾਂ ਗੱਲ ਕੀਤੀ ਸੀ ਕਿ ਰੂਮ ਜਿਹੜਾ ਇੰਡੀਵਿਜੂਅਲ ਰੂਮ ਹੈ ਉਹ ਵੀ ਤੁਸੀਂ ਰੈਂਟ ਆਊਟ ਕਰਕੇ ਉਹਦੀ ਇਨਕਮ ਨੂੰ ਵੀ ਬੈਂਕ ਕੰਸੀਡਰ ਕਰਨ ਲਈ ਤਿਆਰ ਹੈ, ਜਾਂ ਬੇਸਮੈਂਟ, ਉਹ ਕਿਵੇਂ ਬੈਂਕ ਦੀ ਰਿਕੁਆਇਰਮੈਂਟ ਕੀ ਹੋਏਗੀ ਉਹਦੇ ਲਈ? ਓਕੇ, ਲੈਟਸ ਸੇ ਤੁਹਾਡੇ ਕੋਲ ਅੱਜ ਕਾਰ ਹੈਗਾ ਆ, ਯੂ ਆਲਰੇਡੀ ਹੈਵ ਅ ਹੋਮ, ਅਤੇ ਤੁਸੀਂ ਜਾਂ ਤੁਸੀਂ ਆਮ ਗੋਇੰ ਟੂ ਟੇਕ ਆਨਸਰ ਦਿਸ ਕੁਐਸਚਨ ਇਨ 2 ways, ਪਰਚੇਸ ਦੇ ਵੱਲੋਂ ਜਾਂ ਰੀਫਾਈਨੈਂਸ ਦੇ ਵੱਲੋਂ। ਲੈਟਸ ਸਟਾਰਟ ਵਿਥ ਰੀਫਾਈਨੈਂਸ, ਕਿ ਤੁਸੀਂ ਐਕੁਇਟੀ ਕਢਾਉਣਾ ਚਾਹੁੰਦੇ ਆ, ਜੋ ਵੀ ਤੁਸੀਂ ਕਰਨਾ ਚਾਹੁੰਦੇ। Bank will say, I need to see basement income ਦੀ lease agreement। ਘਟਾਉਣ ਵਾਲਿਆਂ ਤੋਂ ਸਾਨੂੰ ਡਰ ਲੱਗਦਾ ਹੁਣ। ਹਾਂਜੀ, ਇਕੱਠੇ ਘਟਾਉਣ ਵਾਲਿਆਂ ਤੋਂ ਡਰ ਲੱਗਦਾ ਕਿਉਂਕਿ ਉਹਨਾਂ ਨੇ ਮੁੜ ਕੇ ਇਨਵੈਸਟ ਹੀ ਕੀਤਾ ਸੀ, ਉਹਨਾਂ ਨੇ ਸਾਰੀ ਮਾਰਕੀਟ ਖਰਾਬ ਕੀਤੀ ਹੈ। ਨਹੀਂ, but I'll tell you ਸ਼ਮੀਲ ਜੀ, ਅੱਜ ਦੇ ਟਾਈਮ 'ਤੇ ਦੇਖੋ ਜੋ ਹੋਇਆ ਹੈ ਨਾ 2 ਸਾਲਾਂ 'ਚ, ਬਹੁਤ ਕਰਜ਼ੇ ਵੀ ਵਧੇ ਆ। ਹਾਂਜੀ, ਮੇਰੇ ਕੋਲ ਕਲਾਇੰਟਸ ਹੈ ਕਿੰਨਾ ਦੇ ਕਰਜ਼ੇ 90-100,000 ਤੇ ਉੱਤੇ ਆ, ਲਾਈਨ ਆਫ ਕ੍ਰੈਡਿਟਸ, ਕ੍ਰੈਡਿਟ ਕਾਰਡਸ, ਉਹਨਾਂ ਵਾਸਤੇ ਤਾਂ ਹਜੇ ਵੀ ਇਟ ਮੇਕ ਸੈਂਸ
to remove equity and pay it off. ਚਲੋ ਅੱਜ ਰੇਟ 6% ਵੀ ਆ, it's still lower than paying 12-13%. ਉਹਨਾਂ ਵਾਸਤੇ ਹਜੇ ਵੀ it makes sense. But investment ਲਈ ਤੁਸੀਂ ਪਹਿਲਾਂ ਸੋਚ ਸਮਝ ਕੇ ਕਿ does it right, but ਸੋਚ ਸਮਝ ਕੇ ਹਾਂਜੀ equity statutory warning ਨਾਲ ਦੇਣਾ ਚਾਹੁੰਦੇ ਹਾਂਜੀ but debt consolidation ਵਾਸਤੇ ਜਾਂ ਤੁਸੀਂ ਦੇਖੋ ਬੱਚੇ ਵੀ ਯੂਨੀਵਰਸਿਟੀ ਜਾ ਰਹੇ ਇੱਦਾਂ ਦੇ ਕੋਈ emergency ਵਾਸਤੇ it still makes sense. Okay, sorry, going back to your refinance ਵਾਸਤੇ ਤੇ ਤੁਸੀਂ ਕਹਿੰਦੇ ਮੇਰੀ basement rented ਆ, ਬੈਂਕ ਕੀ ਮੰਗੂਗੀ? They will ask for an active lease agreement ਤੇ 3 ਮਹੀਨਿਆਂ ਦੇ ਤੁਹਾਡੇ rental income, meaning ਤੁਹਾਡੇ 3 ਮਹੀਨਿਆਂ ਦੀ bank statements showing deposits of rental income. That is how the bank will use that ਕਿ ਹਾਂ ਤੁਹਾਡੀ basement rented ਆ, ਆਹ ਦੇਖ proof ਮੈਨੂੰ income ਆ ਰਹੀ ਹੈ ਤੇ ਆਹ ਦੇਖੋ lease agreement. Okay. Now let's talk about a new home, because although that you haven't even bought, you've not even moved in, how will you have a lease agreement? Or how will you already show 3 months of deposits because of the honey? In that case, some banks will ask for a fair market rent. Or the key matlab appraisal jo mangde hai na, ਉਹਦੇ ਨਾਲ appraisal ਕਹੂਗਾ ਕਿ ਅੱਜ ਦੇ ਹਿਸਾਬ ਨਾਲ ਆਹ basement ਦੀ income ਤੁਹਾਨੂੰ 2000 ਮਿਲ ਸਕਦੇ. So fair market rent analysis ਮੰਗਦੇ ਆ. ਅੱਛਾ, ਰੂਮ ਦਾ ਵੀ ਤੇ ਬੇਸਮੈਂਟ ਦਾ ਵੀ? ਹਾਂਜੀ, ਨਹੀਂ ਰੂਮ ਦਾ ਤਾਂ ਆਪਾਂ ਨੂੰ ਪਤਾ ਕਿ 500 ਉਹ ਤਾਂ they will just ask for lease agreement ਕਿ ਹਾਂ ਮੇਰੇ brother ਜਾਂ ਮੇਰੇ sister ਜਾਂ ਮੇਰੇ they will be renting my room and they will pay me $500, but they don't expect you to give proof of income, but they expect you to provide a lease agreement. Okay. ਨਵੇਂ ਘਰ ਦੇ ਵੱਲੋਂ. ਸੋ ਆਨਾ ਫਿਕਰ ਕਰੋ ਕਿ ਮੈਂ 3 ਮਹੀਨੇ ਦੇ ਸਟੇਟਮੈਂਟਸ ਕਿੱਦਾਂ ਪ੍ਰੋਵਾਈਡ ਕਰਾਂਗੇ if I've not even moved in, but they will ask for lease agreements. ਵਿਕਾਸ ਕਹਿੰਦੇ ਨੇ ਕਿ ਮੇਕਿੰਗ 100,000 ਨਹੀਂ 10,000 a month is ਕਹਿਣਾ ਸੌਖਾ ਪਰ ਬਣਾਉਣਾ ਬੜਾ ਮੁਸ਼ਕਿਲ ਹੈ. 100% it's either 10,000 it's very ਬਹੁਤ ਮੁਸ਼ਕਿਲ ਆ. ਇਹ ਕਹਿੰਦੇ ਨੇ ਜੀ ਕਿ ਮੈਂ ਇੱਕ ਪਰਮਾਨੈਂਟ ਜੌਬ ਕਰਦਾ ਤੇ ਇੱਕ ਇਨਕਾਰਪੋਰੇਸ਼ਨ ਚਲਾ ਰਿਹਾ, ਕੰਪਨੀ ਹੈ ਕੋਈ, ਹਾਂਜੀ, ਦੋਵੇਂ ਕਾਊਂਟ ਕੀਤੇ ਜਾਣਗੇ ਮਾਰਗੇਜ ਵਾਸਤੇ? ਐਬਸੋਲੂਟਲੀ. ਤੇ ਕਿੱਦਾਂ ਕਾਊਂਟ ਕੀਤੇ ਜਾਣਗੇ ਮੈਂ ਉਹ ਵੀ ਸਮਝਾ ਦਿੰਦੀ ਹਾਂ. ਲੈਟਸ ਆਪਾਂ ਪ੍ਰਾਈਮ ਬੈਂਕ ਦੇ ਵੱਲੋਂ ਗੱਲ ਕਰੀਏ ਪਹਿਲਾਂ, ਮੀਨਿੰਗ TD, ਸਕੋਸ਼ੀਆ, RBC, ਉਹ ਇੱਦਾਂ ਦੀ ਇਨਕਮ ਕਿੱਦਾਂ ਯੂਜ਼ ਕਰਨਗੇ? ਪਹਿਲਾਂ ਤਾਂ ਤੁਹਾਡੀ ਇੰਪਲੋਇਮੈਂਟ ਇਨਕਮ ਯੂਜ਼ ਕਰਨਗੇ. ਕਿਹੜੀ ਤੁਹਾਡੀ ਕੋਰਪੋਰੇਸ਼ਨ ਦੀ ਇਨਕਮ ਆ ਉਹਨਾਂ ਨੂੰ 2 ਈਅਰ ਦੀ ਹਿਸਟਰੀ ਚਾਹੀਦੀ ਹੋਊਗੀ, ਐਂਡ ਕਿੰਨਾ ਤੁਸੀਂ ਆਪਦੇ ਪਰਸਨਲ ਟੈਕਸ ਰਿਟਰਨਸ 'ਤੇ ਦਿਖਾਉਂਦੇ ਆ ਤੁਹਾਡੀ ਕੋਰਪੋਰੇਸ਼ਨ, ਬਿਕੋਜ਼ ਕੋਰਪੋਰੇਸ਼ਨ 'ਚ ਯੂ ਪੇ ਯੋਰ ਸੈਲਫ ਐਨ ਇਨਕਮ. So they will add your employment income plus what you pay yourself from the corporation. Yes, banks will use that income. ਹੁਣ ਜੋ ਆਪਾਂ alternate lenders ਦੀ ਵੱਲੋਂ ਗੱਲ ਕਰੀਏ ਕਿ let's say ਆਪਾਂ ਆਪਣੇ client IT specialist ਆ, ਉਹ employed ਵੀ ਆ ਤੇ corporation ਤੇ contracts ਵੀ ਕਰਦੇ ਆ. ਕਿਹੜੇ alternate lenders ਆ, ਕਿਹੜੇ ਆਪਾਂ B lenders ਕਹਿੰਦੇ ਆ, ਉਹਨਾਂ ਨੇ ਕਹਿਣਾ ਕਿ ਮੈਨੂੰ ਆਪਣੇ 6 ਮਹੀਨਿਆਂ ਦੇ business bank statements ਦਿਖਾਓ. ਉਹਦੇ ਵਿੱਚ ਕੀ ਇਨਕਮ ਆ ਉਹਨਾਂ ਦਾ ਐਵਰੇਜ ਲੈ ਕੇ ਪਲੱਸ ਯੋਰ ਇੰਪਲੋਇਮੈਂਟ ਇਨਕਮ, ਐਂਡ ਦੇ ਵਿਲ ਯੂਜ਼ ਦੈਟ ਇਨਕਮ. ਸੋ 100% ਦੇ ਵਿਲ ਯੂਜ਼ ਬੋਥ ਇਨਕਮਸ. ਅੱਛਾ, ਅੱਗੇ ਨੇ ਜੀ ਫਿਰ ਇਹ ਊਬਰ ਵਗੈਰਾ, ਲਿਫਟ ਵਗੈਰਾ ਪਾਰਟ ਟਾਈਮ ਚਲਾਉਂਦੇ ਨੇ, ਕੁਦਰਤੀ ਤਾਂ ਉਹ ਤਾਂ ਇਨਕਮ ਗਿਣੀ ਜਾਏਗੀ, ਪਰ ਉਹਨੂੰ ਵੀ ਉੱਦਾਂ ਹੀ ਦਿਖਾਉਣਾ ਪਊਗਾ ਨਾ. ਉਹ ਵੀ ਸੇਮ ਚੀਜ਼ ਇਹ ਬੈਂਕ ਨੇ 2 ਸਾਲ, ਬਿਕੋਜ਼ ਯੂਰ ਆਲਮੋਸਟ ਸੈਲਫ ਇੰਪਲੋਇਡ, ਤੁਸੀਂ ਊਬਰ ਚਲਾਉਂਦੇ 2 ਸਾਲ ਦੀ ਐਵਰੇਜ ਕਿ ਤੁਸੀਂ ਉਹਦੇ ਟੈਕਸ ਰਿਟਰਨਸ 'ਤੇ ਕੀ ਦਿਖਾਉਂਦੇ ਆ, ਤੇ ਕਿਹੜਾ ਆਲਟਰਨੇਟ ਲੈਂਡਰ ਉਹਨੇ 6 ਮਹੀਨੇ ਦੀ ਐਵਰੇਜ ਦੇਖਣੀ ਆ. ਇਹਦਾ ਵੈਸੇ ਤੁਸੀਂ ਆਨਸਰ ਕਰ ਚੁੱਕੇ ਹੋ. ਅਭਿਲਾਸ਼ ਪੁੱਛ ਰਹੇ ਨੇ ਕਿ ਜਿਹੜੀ ਬੇਸਮੈਂਟ ਦੀ ਰੈਂਟ ਕਿੰਨਾ ਹੋਊਗਾ, ਉਹਦਾ ਮਾਰਕੀਟ ਐਨਾਲਿਸਿਸ ਕੋਈ ਦੇਣਾ? ਉਹ ਤਾਂ ਬੇਸਮੈਂਟ ਕਿ ਹਾਂ ਕਿ ਡਿਪੈਂਡ ਕਰਦਾ, 2 ਬੈਡਰੂਮ ਆ, 1 ਬੈਡਰੂਮ ਆ, ਡਿਪੈਂਡਸ ਔਨ ਸਾਈਜ਼. ਮਾਰਕੀਟ 'ਚ ਕਿਵੇਂ ਸ਼ੁਰੂ ਹੋ ਗਿਆ ਇਹਦੇ ਬਾਰੇ ਕਹਿ ਰਹੇ ਨੇ ਤੇਜਿੰਦਰ, ਪਰ ਕਿ ਕਹਿੰਦੇ ਗੁਆਂਢੀ ਨੇ ਹਾਊਸ ਲਿਸਟ ਕੀਤਾ ਸੀਗਾ 950 ਦਾ ਤੇ ਵੇਚਿਆ 12.5 ਦਾ. ਮੇਰੇ 2 ਓਪੀਨੀਅਨਸ ਆ ਇਹਦੇ ਵਿੱਚ ਸ਼ਮੀਲ ਜੀ. ਇੱਕ ਤਾਂ ਕਿ ਜਦੋਂ 950 ਵਾਸਤੇ ਇਟ ਵਾਜ਼ ਲਿਸਟਡ, ਵਾਜ਼ ਦੈਟ ਦ ਕਰੈਕਟ ਲਿਸਟਿੰਗ ਪ੍ਰਾਈਸ ਕੰਪੇਅਰਡ ਟੂ ਉਹ ਏਰੀਆ 'ਚ ਲੈਟਸ ਸੇ ਡੀਟੈਚਡ ਹੋਮ ਆ ਜਾਂ ਸੈਮੀ ਡੀਟੈਚਡ ਆ, ਜੋ 950 is that the correct price, or was it undervalued to create that artificial demand? ਫਿਰ 12 ਦਾ ਵਿਕਿਆ. So that don't panic and say oh ਕੁੰਡੀ ਪਾਈ ਗਈ ਸੀ ਕਿ ਲੋਕਾਂ ਨੂੰ ਅਟਰੈਕਟ ਕਰਨ ਲਈ. ਹਾਂਜੀ, ਸੋ ਆਪਦੇ ਸੈਲਫ ਨੂੰ ਆਪ ਪੁੱਛੋ ਕਿ what is the right price? Don't panic ਕਿ 3 ਲੱਖ ਜ਼ਿਆਦਾ ਵਿਕਿਆ ਜਾਂ 2 ਲੱਖ ਜ਼ਿਆਦਾ ਵਿਕਿਆ. ਆਪ ਪੁੱਛੋ ਆਪਦੇ ਸੈਲਫ ਨੂੰ was it priced correctly when listing?
ਇਹ ਵੀ ਇੱਕ ਟੈਕਟਿਕਸ ਨੇ ਜਿਹੜੇ ਇਸ ਵੇਲੇ ਰਿਐਲਟਰ ਯੂਜ਼ ਕਰ ਰਹੇ ਨੇ। ਐਬਸੋਲੂਟਲੀ ਯੂਜ਼ ਕਰ ਰਹੇ। ਇਸ ਟਰੈਪ ਤੋਂ ਬਾਰੇ ਵੀ ਅਵੇਅਰ ਰਹਿਣਾ ਚਾਹੀਦਾ। ਹਾਂਜੀ, ਇਹ ਨਵੇਂ ਟਰੈਪ 'ਚ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਹੈ ਕਿ ਨਹੀਂ ਜੀ ਦੇਖੋ ਇਹ ਤੇ 12 ਆਫਰਸ ਆਈਆਂ। ਹਾਂਜੀ 20 ਆਫਰਸ ਆਈਆਂ। ਆਪਦੇ ਸੈਲਫ ਨੂੰ ਆਪ ਪੁੱਛੋ ਕਿ ਵਾਜ਼ ਇਟ ਪ੍ਰਾਈਸਡ ਕਰੈਕਟਲੀ, ਕਿ ਉਹ ਏਰੀਆ 'ਚ ਜੋ ਆਪਾਂ ਦੇਖਿਆ ਅਦਨ ਦੇ ਘਰ ਅੱਜ ਦੇ ਕਿੰਨੇ ਕੁ ਦੇ ਵਿਕ ਰਿਹਾ। ਅੰਮ੍ਰਿਤਾ ਜੀ ਆਪਾਂ ਗੱਲ ਕਰ ਰਹੇ ਸੀਗੇ, ਸੋ ਇਹਦੇ 'ਚ ਹੁਣ ਅਜੇ ਵੀ ਇਸ ਗੱਲ ਨੂੰ ਲੈ ਕੇ ਓਪੀਨੀਅਨਸ ਅਲੱਗ-ਅਲੱਗ ਨੇ। ਹਾਂਜੀ, ਕਿ ਕੀ ਮਾਰਕੀਟ 'ਚ ਹੋਰ ਕਰੈਕਸ਼ਨ ਹੋਏਗੀ ਕਿ ਜਾਂ ਹੁਣ ਇਹ ਜਿੱਥੇ ਇਹਨੇ ਪਹੁੰਚਣਾ ਸੀ ਪਹੁੰਚ ਗਈ ਆ। ਤੁਹਾਡੀ ਕੀ ਆਬਜ਼ਰਵੇਸ਼ਨ ਹੈ? ਦੇਖੋ ਮੇਰੀ ਪਰਸਨਲ ਓਪੀਨੀਅਨ ਆ ਕਿ ਆਈ ਡੋਂਟ ਥਿੰਕ ਐਨੀ ਅੱਜ ਦੇ ਹਿਸਾਬ ਨਾਲ ਸ਼ੁੱਡ ਐਵਰੀਥਿੰਗ ਗੋ ਐਜ਼ ਇਟ ਇਜ਼। ਆਈ ਡੋਂਟ ਥਿੰਕ ਦੇ ਵਿਲ ਬੀ ਅ ਫਰਦਰ ਕਰੈਕਸ਼ਨ। ਕਿਹੜੀ ਕਰੈਕਸ਼ਨ ਹੋਣੀ ਸੀਗੀ ਉਹ ਹੋ ਚੁੱਕੀ ਆ ਇਨ ਟਰਮਸ ਆਫ ਪ੍ਰਾਈਸਿਸ। ਅਤੇ ਮੈਂ ਕਿਹੜੇ ਬੇਸਿਸ 'ਤੇ ਆ ਕਹਿ ਰਹੀ ਹਾਂ, ਦੇਖੋ ਸ਼ਮੀਰ ਜੀ ਆਪਣੀ ਇਨਫਲੇਸ਼ਨ 8.1 'ਤੇ ਸੀਗੀ। ਕੈਨੇਡਾ's ਟਾਰਗੇਟ ਇਨਫਲੇਸ਼ਨ ਰੇਟ ਇਜ਼ 2%। ਜਦੋਂ ਬੈਂਕ ਆਫ ਕੈਨੇਡਾ ਨੇ ਰੇਟ ਵਧਾਉਣੇ ਸ਼ੁਰੂ ਕੀਤੇ ਸੀਗੇ, ਕਹਿੰਦੇ ਸੀ ਕਿ ਇਟਸ ਬਿਕੋਜ਼ ਵੀ ਵਾਂਟ ਆਵਰ ਇਨਫਲੇਸ਼ਨ ਟੂ ਕਮ ਬੈਕ ਟੂ 2%। ਇਟ ਵਾਜ਼ ਐਟ 8.1। ਤੁਸੀਂ ਜੋ ਫੈਬਰਰੀ ਦੀ ਰਿਪੋਰਟ ਦੇਖੋ, what is our inflation? 5.2%. So we are headed in the right direction, number one. Number two, ਜਿਹੜੇ ਵੀ increases ਹੋਈਆਂ ਸੀਗੀਆਂ, remember they were continuous ਸੀਗੀਆਂ। ਤੇ first ਆਪਣਾ pause last month ਸੀਗਾ। Bank of Canada is saying, and we as economists ਸਾਰੇ ਕਹਿਣਗੇ, ਆ ਸਾਰੇ increases ਨੂੰ it takes time ਕਿ economy 'ਚ ਉਹਦਾ effect ਹੋਵੇ। ਹਜੇ ਆਪਣਾ ਪੂਰਾ effect ਤਾਂ ਦੇਖਿਆ ਵੀ ਨਹੀਂ। So it is positive कि our inflation will continue to drop. With that, it says, it gives us first indication our economy is quite strong. I do not think our prices will drop any further, number one. जो आप interest rates वालों गाल करिए, a question काफ़ी आ रहा है कि क्यों fixed rates drop हो रहे थे, variable rates नहीं drop हो रहे। That is a very, आज मैंने काफ़ी question आ रहा है कि तो सारे ਅਸੀਂ ਨਿਊਜ਼ 'ਚ ਪੜ੍ਹ ਰਹੇ ਰੇਟਸ ਆਰ ਡ੍ਰੋਪਿੰਗ, ਬਟ ਵੇਰੀਏਬਲ ਤਾਂ ਡ੍ਰੋਪ ਨਹੀਂ ਹੋ ਰਹੇ, ਫਿਕਸਡ ਰੇਟਸ ਡ੍ਰੋਪ ਹੋ ਰਹੇ। I want to explain this to our listeners कि fixed rates क्यों drop हो रहे हैं? Because of the US bank crisis. पर ਉਹਦਾ ਕੀ ਮਤਲਬ ਆ ਜੋ US bank crisis ਹੋ ਰਿਹਾ ਤੇ ਉਹਦਾ ਕੀ ਇਫੈਕਟ ਆ ਫਿਕਸਡ ਰੇਟਸ ਤੇ? ਜਿਹੜੇ ਫਿਕਸਡ ਰੇਟਸ ਆ ਸ਼ਮੀਲ ਜੀ, they are dependent on the government bonds. Okay? ਕਿਹੜਾ ਇਨਵੈਸਟਰ ਹੁੰਦਾ ਕਿਹੜਾ ਸਟਾਕਸ ਲੈਂਦਾ ਆ। ਓਕੇ, ਅੱਜ ਤੁਸੀਂ ਸ਼ਮੀਲ ਜੀ ਸਟਾਕਸ ਲੈਣੇ ਆ, ਤੁਹਾਨੂੰ ਪਤਾ ਕਿ ਮਾਰਕੀਟ ਇਜ਼ ਨਾਟ ਡੂਇੰਗ ਵੈਲ, ਕਿੱਦਾਂ ਬੈਂਕਸ 'ਚ ਕ੍ਰਾਈਸਿਸ ਹੋਇਆ। ਯੂ ਵਿਲ ਬੀ ਸਕੇਅਰਡ ਕਿ ਮੈਂ ਮੇਰੇ ਪੈਸੇ ਸਟਾਕਸ 'ਚੋਂ ਕਢਾਲਾ ਬਿਕੋਜ਼ ਸਟਾਕਸ ਵਿਲ ਗੋ ਡਾਊਨ। ਸੋ ਵਾਟ ਹੈਪਨਸ, ਯੂ ਰਿਮੂਵ ਦੈਟ ਮਨੀ ਫਰੋਮ ਸਟਾਕਸ ਐਂਡ ਯੂ ਪੁੱਟ ਇਟ ਇਨ ਗਵਰਨਮੈਂਟ ਬੌਂਡਸ। ਕਿਉਂ ਤੁਸੀਂ ਗਵਰਨਮੈਂਟ ਬੌਂਡਸ 'ਚ ਪਾਉਣੇ? ਬਿਕੋਜ਼ ਦੇ ਆਰ ਸੇਫ ਇਨਵੈਸਟਮੈਂਟਸ। ਤੁਹਾਨੂੰ ਪਤਾ ਤੁਹਾਨੂੰ ਪੈਸੇ ਆਉਣਗੇ ਹੀ ਆਉਣਗੇ, ਥੋੜ੍ਹੇ ਆਉਣਗੇ ਬਟ ਆਉਣਗੇ, ਇਟਸ ਸੇਫ। ਸੋ ਕਿੰਨੀ ਗਵਰਨਮੈਂਟ ਬੌਂਡਸ ਦੀ ਡਿਮਾਂਡ ਵੱਧਦੀ ਹੈ ਨਾ, ਉਨੇ ਯੀਲਡਸ ਘੱਟ ਜਾਂਦੇ ਅਤੇ ਫਿਰ ਉਦੋਂ ਹੀ ਫਿਕਸ ਰੇਟਸ ਘੱਟ ਜਾਂਦੇ। ਤਾਂ ਹੀ ਅੱਜ ਫਿਕਸ ਰੇਟਸ ਘੱਟ ਰਹੇ ਆ। ਅਤੇ ਕਿਹੜੇ ਵੇਰੀਏਬਲ ਰੇਟਸ ਆ ਉਹ ਬੈਂਕ ਆਫ ਕੈਨੇਡਾ ਡਿਟਰਮਿਨ ਕਰ ਰਿਹਾ। ਐਂਡ ਦੇ ਹੈਵ ਕਲੀਅਰਲੀ ਸਟੇਟਡ, ਆਈ ਡੋਂਟ ਥਿੰਕ ਬੇਸਡ ਔਨ ਕਿ they will drop, but it will not be in the next few months. Maybe towards end of year, starting of 2024. Just to add one more thing, Shamil ji, फिर question आ ਜਾਂਦਾ ਕਿ ਅਸੀਂ fixed rate ਲਈਏ ਕਿ variable rate ਲਈਏ? Fixed rate ਅੱਜ let's say 5% ਤੋਂ ਥੋੜ੍ਹੇ ਜਿਹੇ ਘੱਟ ਸ਼ੁਰੂ ਹੋ ਗਿਆ ਤੇ ਅੱਜ variable ਹਜੇ 6% ਤੇ ਆ। variable ਲਈਏ ਕਿ fixed ਲਈਏ? ਹੁਣ ਤਾਂ almost percentage ਤੋਂ ਉੱਤੋਂ difference ਹੋ ਗਿਆ। ਪਹਿਲਾਂ ਤਾਂ par ਤੇ ਸੀਗੇ। It depends on few things ਕਿ ਤੁਹਾਡੀ source of income ਕਿੰਨੀ strong ਆ। ਕਿਉਂ? ਬਿਕੋਜ਼ ਜੋ ਅੱਜ ਤੁਸੀਂ ਮੈਨੂੰ ਕਹਿੰਦੇ ਆਈ ਥਿੰਕ ਫਿਕਸ ਰੇਟਸ ਹਜੇ ਹੋਰ ਗਿਰਨਗੇ, ਬਟ ਜੋ ਤੁਸੀਂ ਅੱਜ ਫਿਕਸ ਲੌਕ ਕਰ ਲਿਆ, ਯੂ ਆਰ ਸਟਕ ਵਿਦ ਇਟ। ਲੈਟਸ ਸੇ ਤੁਸੀਂ 5 ਸਾਲ ਦੀ ਟਰਮ ਲੈਂਦੇ ਆ, ਫਿਰ ਤੁਸੀਂ 4-5 ਮਹੀਨਿਆਂ 'ਚ ਕਹਿਣਾ ਅੰਮ੍ਰਿਤਾ ਹੁਣ ਫਿਕਸ ਰੇਟ ਹੋਰ ਗਿਰ ਗਿਆ। ਸੋ ਮੇਰੀ ਓਪੀਨੀਅਨ ਹੈ, ਇਫ ਯੂ ਰੀਅਲੀ ਥੋੜੀ ਰਿਸਕ ਟੋਲਰੈਂਸ ਨਹੀਂ ਹੈਗੀ ਅਤੇ ਤੁਸੀਂ ਫਿਕਸ ਰੇਟਸ ਲੈਣਾ ਚਾਹੁੰਦੇ, ਟੇਕ ਇਟ ਫॉर ਅ ਸ਼ਾਰਟਰ ਟਰਮ, 2 ਸਾਲ 3 ਸਾਲ ਲੈ ਲਓ। ਬਟ ਇਫ ਯੂ ਕੈਨ ਵੇਰੀਏਬਲ ਲੈ ਲਓ, ਫਿਕਸ ਰੇਟ ਹਜੇ ਹੋਰ ਗਿਰਨੇ ਆ। ਐਂਡ ਲਾਸਟਲੀ ਸ਼ਮੀਲ ਜੀ, ਜੋ ਤੁਸੀਂ ਵੇਰੀਏਬਲ ਰੇਟਸ ਲੈਂਦੇ ਆ, you can go fixed any time without any fee or penalty. You just have to call your bank and say, I'm a variable rate, what can you offer me as a fixed rate? And they can fix you that rate.
ਬਟ ਤੁਸੀਂ ਫਿਕਸਡ ਲੈਂਦੇ ਆ ਯੂ ਕੈਨ ਨੋਟ ਜਸਟ ਗੋ ਟੂ ਵੇਰੀਏਬਲ ਸੋ ਵਿਦਆਊਟ ਅੱਜ ਦੀ ਪੇਇੰਗ। ਤਰੀਕ 'ਚ ਜਿਹੜਾ ਵੇਰੀਏਬਲ ਰੇਟ ਲੈਣਾ ਬੈਟਰ ਆਪਸ਼ਨ ਹੋਏਗੀ ਇਸ ਜਾਂ situation 'ਚ। ਜੋ ਤੁਸੀਂ ਅਫੋਰਡ ਕਰ ਸਕਦੇ ਆ, ਬਿਕੋਜ਼ ਰਿਮੈਂਬਰ ਜੋ ਅੱਜ ਰੇਟ 6% ਆ, ਬੈਂਕ ਵਿਲ ਕੁਆਲੀਫਾਈ ਐਟ 8%। ਜਾਂ ਤੁਸੀਂ ਵੇਰੀਏਬਲ ਲਓ ਜਾਂ ਤੁਸੀਂ ਸ਼ਾਰਟ ਟਰਮ ਫਿਕਸਡ ਲਓ। ਅੱਛਾ, ਇੱਕ ਕੁਐਸਚਨ ਹੈਗਾ ਸੰਦੀਪ ਸੋਢੀ ਨੇ ਕਿ ਇਹੋ ਜਿਹੇ ਲੈਂਡਰ ਵੀ ਹੈਗੇ ਜਿਹੜੇ ਕੈਪੀਟਲ ਗੇਨਸ ਨੂੰ ਵੀ ਇਨਕਮ ਕੰਸੀਡਰ ਕਰਦੇ ਆ? No. Capital gain is not income. Capital gains is what you earn from selling a property, but that is not, you don't earn capital gains every year. That is not considered income. ਅੱਗੇ ਇੱਕ ਕੁਐਸਚਨ ਹੈ, ਪਾਰਸ ਕਹਿ ਰਹੇ ਨੇ ਕਿ ਪ੍ਰੀ ਕੰਸਟਰਕਸ਼ਨ ਪ੍ਰਾਪਰਟੀ ਅਗਰ ਅਪਰੀਸ਼ੀਏਟ ਹੋਈ ਹੈ ਤਾਂ ਕਿਆ ਇਕੁਇਟੀ ਨਿਕਾਲ ਸਕਦੇ ਹਾਂ? ਤੇ ਉਹਦੇ ਬੇਸਿਸ ਦੇ ਉੱਤੇ ਮਤਲਬ ਇਹ Pre-construction, I mean, after closing, yes. Like let's say आज तुसे mortgage लेने हैं. Pre-construction generally bank will only give you on the purchase price. Let's take an example. तुसे आ property 4 ਸਾਲ ਪਹਿਲਾਂ ਲਿੱਤੀ ਸੀਗੀ, ਉਦੋਂ ਤੁਸੀਂ ਲਿੱਤਾ ਸੀ condo 5 ਲੱਖ ਦਾ ਜਾਂ 4.5 ਦਾ 5 ਸਾਲ ਪਹਿਲਾਂ, closing ਆ ਸਾਲ ਆ, ਅੱਜ ਵੈਲਿਊ 6.5 ਦੀ ਆ। ਕਿਹੜੇ ਜਨਰਲ ਏ ਬੈਂਕਸ ਆ, they will only give you a mortgage based on the purchase price of 450. ਸੋ ਤੁਸੀਂ ਐਕੁਇਟੀ ਉਦੋਂ ਨਹੀਂ ਕਰ, ਕਲੋਜ਼ਿੰਗ ਤੋਂ ਬਾਅਦ ਤੁਸੀਂ ਰੀਫਾਈਨੈਂਸ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ, ਐਬਸੋਲੂਟਲੀ ਤੁਸੀਂ ਲੈ ਸਕਦੇ ਪ੍ਰੀ ਕੰਸਟਰਕਸ਼ਨ ਆਫਟਰ ਕਲੋਜ਼ਿੰਗ। ਬਟ ਕਿਹੜੇ ਆਲਟਰਨੇਟ ਲੈਂਡਰਸ ਆ ਹੈਗੇ ਆ ਕੋਈ that will give you on the appraised value, not purchase price. ਆਖਰੀ ਕੁਐਸਚਨ ਹੈ ਜੀ ਕਿ ਫਿਕਸ ਰੇਟ ਜਿਹੜੇ ਹੈਗੇ ਨੇ ਇਹ ਮੇਜਰ ਬੈਂਕਸ ਵੱਲੋਂ ਇਹ ਡ੍ਰੌਪ ਹੋਇਆ? Absolutely, yes. Fixed rates are below 5% with major banks. ਅੱਗੇ ਇੱਕ ਇਹਦੇ ਨਾਲ ਹੀ ਰਿਲੇਟਡ ਕੁਐਸਚਨ ਹੈ ਰੋਹਿਤ ਦਾ ਕਿ ਜਦੋਂ ਵੈਨ ਯੂ ਸਵਿਚ ਟੂ ਵੇਰੀਏਬਲ ਟੂ ਫਿਕਸ ਉਦੋਂ ਵੀ ਫਿਰ ਇਨਕਮ ਵੈਰੀਫਾਈ ਕਰਨਗੇ? No, ਓਕੇ, they will not. They will not. You will not re-qualify. You are just calling the bank and saying, what can you offer me as a fixed rate? And if it is a competitive rate and ਤੁਹਾਨੂੰ suitable, you can without any charges. ਕੁਐਸਚਨ ਹੋਰ ਆ ਗਿਆ ਇੱਦਾਂ ਦਾ ਹੀ, ਕਹਿੰਦੇ ਟਰੱਕਾਂ ਵਾਲੇ 70-80 ਬਣਾਉਂਦੇ ਨੇ, 35 ਦਾ ਪੇ ਕਰਦੇ ਨੇ, ਉਹ ਕਿੰਨੀ ਮੌਰਗੇਜ ਲਈ ਕੁਆਲੀਫਾਈ ਕਰਨਗੇ? 35 ਲਈ? ਉਹਨਾਂ ਲਈ ਨਹੀਂ, 35 ਦੇ ਹਿਸਾਬ ਨਾਲ ਤੁਸੀਂ ਦੇਖ ਲਓ ਤਾਂ ਕੁਝ ਵੀ ਨਹੀਂ ਕੁਆਲੀਫਾਈ ਅੱਜ ਦੇ ਹਿਸਾਬ ਤੁਹਾਨੂੰ ਕੁਝ ਵੀ ਨਹੀਂ ਮਿਲ ਸਕਦਾ ਉਹਦੇ ਹਿਸਾਬ ਨਾਲ। ਈਵਨ 70-80 ਨਾਲ ਵੀ ਕੀ ਬਣੇਗਾ? 70-80 ਨਾਲ ਵੀ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਸ਼ਮੀਲ ਜੀ।